वाहे गुरु। जुगो जुग अटल तन तन गुरु ग्रंथ साहिब जी गुरु पातशाह जी की अजीम अपार अजमत बख्शिश शाम समय असी सत्संगी बने हाँ। मोस्टली जो साड़ी गुरशब्द कथा व्याख्या होंदी है मंगल मैं पढ़िया इसनों मंगलाचरण कहने वट एवर वी रिसाइट और वी रिसाइट सम गुरबाणी लाइन्स बिफोर वी स्टार्ट आवर ओन वर्ड्स दैट इज दैट हैज स्पैशल नेम विच वी कॉल्ड मंगलाचरण। सो मैं जो हमने मंगलाचरण पढ़िया थोड़े सामने आफ्टर दैट दिस इज आवर ट्रडिशन वी राइट वी स्टार्ट रिसाइटिंग the Shabad, which we are going to explain after that. But today, I'm not going to recite that part now, because we have to study the part of the Shabad. In a way, this is a discourse that we have taken. Because this is our Nitnem Di Bani, this is the Babat details I'm going to talk about. But we have to study the Shabad and then part. ट्राई करते हैं मूल मंत्र ते पहला मंगल का शब्द जो श्लोक के रूप के उसनों पढ़ लीए एटलीस्ट ज़्यादा नहीं तो दो बारी जरूर पढ़िए। सो ट्राई करो मेरे नाल ही रिसाइट करन दी उस रूप ताकि उसनों आपां पिक कर सकीए। वेयर एवर आई फील आई विल डेफिनेटली री रिसाइट इट और ट्राई टू करैक्ट इट। सो लेट्स स्टार्ट विद दैट एक्चुअली पार्ट। तो उस तो पहला एक बारी आप अपनिया मन बिरतियां एकाग्र करते हुए फतेह बुलाउणी कह देना जी वाहिगुरु जी का खालसा वाहिगुरु जी की फतेह। एक ओंकार सतनाम करता पुरख निरभउ निर्वैर अकाल मूरत अजूनी सैभं गुर प्रसाद जप आद सच जुगाद सच है भी सच नानक होसी भी सच। One more time and please do not hesitate. In a way, जो थोड़ा सी hesitate करते हैं सानू लगता है कि उस रूप दे बच्चे है कुछ साढ़े को मैं चाहाँगा आंदे दिन साढ़े को बच्चों की गिनती होर बढ़ जाए। एटलीस्ट बीइंग ए पेरेंट यू कैन डेमोस्ट्रेट इन फ्रंट ऑफ योर किड्स या वी आर ऑल्सो लर्नर वी आर ऑल्सो सीकर वी ऑल आर सिटिंग द सेम बोट। सो इस तरीके बात होंगी असी देखा आ बच्चे जो 10-12 साल की एज तक अराउंड 12 इज एक्चुअली कैन से हाईएस्ट नंबर इन किड्स एज अंटिल दैट एज दे लिसन दे फॉलो एक्चुअली फ्यू स्टैप्स बट आफ्टर दैट दे स्टार्ट सम हैजीटेशन एंड स्पेसीफिकली जो गुरबाणी की बात आँगी किसी उस रूप बात आँगी तो कहते नो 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 एक्चुअली मैं बहुत गुड होकर विखावगा चंगा नहीं गा एवरी वन गोना एक्चुअली सी ओके ये ज़्यादा अपने आप में जो है पेरेंट्स का पेट समझदा आ इस ज़्यादा गुड बनने की कोशिश करता। सो दे ट्राई टू हैजीटेट बट इफ वी आर ऑल शोइंग सम यू कैन से enthusiastic level, then definitely kids gonna participate too. So let's start one more time with a little bit actually out loud and also from try to recite from your heart. So ik omkar satnam karta purukh nirbhau nirvair अकाल मूरत अजूनी सैभं गुरप्रसाद जप आद सच जुगाद सच है भी सच नानक होसी भी सच। शुक्रिया।
ਆਪਾਂ ਹੁਣ ਬਾਤ ਕਰੀਏ ਸ਼ੁਰੂ। ਆਉਂਦੇ ਦਿਨਾਂ ਦੇ ਵਿੱਚ ਮੈਂ ਟਰਾਈ ਕਰ ਰਿਹਾ ਕਿ ਕਿਸ ਤਰੀਕੇ ਦੇ ਨਾਲ ਅਸੀਂ ਐਟਲੀਸਟ ਸਾਡੇ ਕੋਲ ਦੋ ਸਕਰੀਨਸ ਹੋਣ, ਕਿਸ ਪਾਸੇ ਹੋ ਜਾਏ ਕਿਸ ਪਾਸੇ ਹੋਏ ਕਿਸੇ ਢੰਗ ਨਾਲ, ਅਤੇ ਵੀ ਹੈਵ ਵਰਡਸ ਔਨ ਦੈਟ ਸਕਰੀਨ, ਸੋ ਇਨ ਏ ਵੇ ਵੀ ਕੈਨ ਐਕਚੁਲੀ ਸੀ ਜਿਹੜਾ ਸ਼ਬਦ ਦੀ ਬਣਤਰ ਆ, ਦ ਹਾਓ ਐਕਚੁਲੀ ਸ਼ਬਦ ਆਰ ਰਿਟਨ ਓਵਰ ਦੇਅਰ, ਹਾਓ ਵੀ ਪ੍ਰੋਨਾਊਂਸਿੰਗ ਇਟ, ਐਂਡ ਆਫਟਰਵਰਡ ਲਿਟਲ ਬਿਟ ਕਾਇੰਡ ਆਫ ਯੂ ਕੈਨ ਸੇ ਡਿਸਕ੍ਰਿਪਸ਼ਨ ਆਫ ਦੋ ਸ਼ਬਦਸ, ਜਿਹੜੇ ਸਪੈਸੀਫਿਕ ਵਰਡਸ ਹੈਗੇ ਨੇ ਉਸ ਰੂਪ ਦੇ ਵਿੱਚ। ਅੱਜ ਬੁਨਿਆਦੀ ਤੌਰ 'ਤੇ ਕੁਝ ਬੇਨਤੀਆਂ ਕਰ ਦਿੰਦਾ ਅਤੇ ਉਹਦੇ 'ਚ ਕੁਝ ਬਾਤ ਪਾਉਂਦੇ ਹਾਂ ਅਤੇ ਫਿਰ ਆਪਾਂ ਬ੍ਰੇਨਸਟੋਰਮਿੰਗ ਕਰਾਂਗੇ, ਬਿਕੋਜ਼ ਮੈਨੂੰ ਅਹਿਸਾਸ ਸੀਗਾ ਕਿ ਆਪਾਂ ਸਕਰੀਨ ਕਿਸ ਤਰੀਕੇ ਨਾਲ ਕਿਤੇ ਲਗਾ ਸਕੀਏ, ਤਾਂ ਲੈਟਸ ਐਕਚੁਲੀ ਆਫਟਰ ਵੁੱਡ ਬ੍ਰੇਨਸਟੋਰਮ। ਆਪਾਂ ਜਦੋਂ ਪੜ੍ਹ ਰਹੇ ਹਾਂ ਇੱਕ ਓਅੰਕਾਰ, ਮੈਂ ਇੱਕ ਵਾਰੀ ਫਿਰ ਦੁਬਾਰਾ ਪੜ੍ਹਾਂਗਾ ਪੂਰੇ ਠਰਮੇ ਦੇ ਨਾਲ, ਜਸਟ ਕਲੋਜ਼ ਯੂਰ ਆਈਜ਼ ਐਂਡ ਟਰਾਈ ਟੂ ਲਿਸਨ ਦਾ ਸਾਊਂਡ, ਐਂਡ ਆਫਟਰਵਰਡ ਰਿਪੀਟ ਐਜ਼ ਇਟ ਇਜ਼ ਐਜ਼ ਆਈ ਐਮ ਰਿਸਾਈਟਿੰਗ, ਸੋ ਇਨ ਏ ਵੇ। ਸੋ ਲੈਟਸ ਸਟਾਰਟ ਵਿਦ ਇੱਕ ਓਅੰਕਾਰ, ਨਾਉ ਟੁਗੈਦਰ ਇੱਕ ਓਅੰਕਾਰ। Now you can easily get the idea, we have four part of actually this one word. Sometimes people say it's a symbol, you know, this is a Sikh community symbol. No, this is complete letter and it has full-fledged meaning. Symbols, yes, we have our symbols, such as khanda. Khanda is our symbol. Khanda is our symbol. But a word, bani the word, yeah, exactly. ਸੋ ਇਸਨੂੰ ਜਦੋਂ ਤੁਸੀਂ ਦੇਖਦੇ ਹਾਂ, ਜਿਹੜਾ ਅਸੀਂ ਪਹਿਲਾ ਵਰਡ ਦੇਖਦੇ ਹੋ ਇਸ ਤਰੀਕੇ ਨਾਲ ਆਉਂਦੇ, ਕੱਲ੍ਹ ਮੈਂ ਟਰਾਈ ਕਰਾਂਗਾ। ਸੋ ਇਸ ਤਰੀਕੇ ਨਾਲ ਲਿਖਿਆ ਹੈਗਾ, ਇਹ ਨਿਊਮਰਲ ਨੰਬਰ ਆ ਇੱਕ, ਐਜ਼ ਵੀ ਐਕਚੁਲੀ ਰਾਈਟ ਇਨ ਆਵਰ ਯੂ ਕੈਨ ਸੇ ਜਿਹੜਾ ਆਪਾਂ ਅੱਜ ਦੀ ਮਾਡਰਨ ਲੈਂਗੁਏਜ 'ਚ ਪੜ੍ਹ ਲਿਖਦੇ ਹੈਗਾ, ਇੱਕ ਡੰਡਾ ਸਿੱਧਾ ਲਗਾ ਕੇ ਇੱਕ। ਸੋ ਬਾਬਾ ਜੀ ਨੇ ਜਿਹੜੀ ਸਾਰੀ ਬਾਣੀ ਦੀ ਬਿਗਨਿੰਗ ਆ, ਸ਼ੁਰੂਆਤ ਆ, ਇਟ ਐਕਚੁਲੀ ਸਟਾਰਟਸ ਫਰੋਮ ਵਰਡ ਔਰ ਲੈਟਰ ਵਨ। ਸੋ ਇਟ ਸੈਲਫ ਇਹ ਆਪਣੇ ਆਪ 'ਚ ਬੜੇ ਵੱਡੇ ਮੀਨਿੰਗ ਰੱਖਦਾ ਹੈਗਾ ਆ। ਸਾਡੀ ਦੁਨੀਆ ਦੇ ਵਿੱਚ ਅਸੀਂ ਕਿਤੇ ਵੀ ਦੁਨੀਆ 'ਚ ਰਹੀਏ, ਕਿਸੇ ਏਰੀਏ ਦੇ ਵਿੱਚ, ਜਿਹੜੀਆਂ ਦੋ ਚੀਜ਼ਾਂ ਸਾਨੂੰ ਤੰਗ ਕਰਦੀਆਂ ਨੇ, ਨੰਬਰ ਵਨ ਡਿਸਕ੍ਰਿਮੀਨੇਸ਼ਨ, ਮਤਲਬ ਡਿਸਕ੍ਰਿਮੀਨੇਟ ਕਰਨਾ, ਤੁਸੀਂ ਹੋਰ ਹੋ ਮੈਂ ਹੋਰ ਹਾਂ ਫੋਰ ਐਨੀ ਰੀਜ਼ਨ। ਉਹ ਰੀਜ਼ਨ ਜਿਵੇਂ ਆਪਾਂ ਇਸ ਮੁਬਾਲਿਕ 'ਚ ਰਹਿੰਦੇ ਹਾਂ, ਕਲਰ ਤੋਂ ਸ਼ੁਰੂ ਹੋ ਜਾਂਦਾ, ਰੇਸ਼ਿਜ਼ਮ ਜਿਹਨੂੰ ਕਹਿੰਦੇ ਹਾਂ, ਰੇਸ ਦੇ ਵਿੱਚ ਡਿਫਰੈਂਸ ਉਸ ਰੂਪ 'ਚ ਦੇਖਣਾ, ਫਿਰ ਹੌਲੀ ਹੌਲੀ ਤੁਸੀਂ ਡੀਪ ਲੈਵਲ 'ਤੇ ਜਾਂਦੇ ਜਾਂਦੇ ਹੋ ਅਤੇ ਇਸ ਨੂੰ ਫਿਰ ਕਾਸਟ, ਕਲਾਸ, ਐਂਡ ਦੇਰ ਸੋ ਮੈਨੀ ਡਿਫਰੈਂਟ ਕਾਇੰਡ ਆਫ ਯੂ ਕੈਨ ਸੇ ਏਰੀਆਜ਼ ਵੇਅਰ ਪੀਪਲ ਫੇਸ ਸਮ ਡਿਸਕ੍ਰਿਮੀਨੇਸ਼ਨਸ, ਪੀਪਲ ਐਕਚੁਲੀ ਡੂ ਸਮ ਡਿਸਕ੍ਰਿਮੀਨੇਸ਼ਨਸ, ਪੀਪਲ ਗੈਟ ਵਿਕਟਿਮ ਫੋਰ ਸਮ ਡਿਸਕ੍ਰਿਮੀਨੇਸ਼ਨਸ। ਬਾਬਾ ਜੀ ਸਟੋਪ ਆਲ ਦੀਸ ਡਿਸਕ੍ਰਿਮੀਨੇਸ਼ਨਸ ਬਾਏ ਜਸਟ ਪੁਟਿੰਗ ਵਨ ਵਰਡ, ਐਂਡ ਦੈਟ ਇਜ਼ ਇੱਕ। ਇਹ ਜਿਹੜਾ ਇੱਕ ਆ ਇਸ ਰੂਪ ਵਿੱਚ ਆਉਂਦਾ। ਹੁਣ ਇਸ ਨੂੰ ਇੱਕ ਚੀਜ਼ ਹੋਰ ਵਿੱਚ ਦੇਖੋ, ਤੁਹਾਨੂੰ ਬੜੀ ਫੈਸੀਨੇਟਿੰਗ ਲੱਗੇਗੀ। ਬਾਬਾ ਜੀ ਪ੍ਰੋਨਾਊਂਸਿੰਗ ਔਰ ਪ੍ਰੋਡਿਊਸਿੰਗ ਦਿਸ ਬਾਣੀ ਇਨ ਸਾਊਥ ਏਸ਼ੀਅਨ ਏਰੀਆ, ਇਨ ਕਾਇੰਡ ਆਫ ਯੂ ਕੈਨ ਸੇ ਨੌਰਦਰਨ ਪਾਰਟ ਆਫ ਦਾ ਇੰਡੀਅਨ ਸਬ ਕੰਟੀਨੈਂਟ, ਜਿਹੜਾ ਉਹ ਪਾਰਟ ਬਣਦਾ ਸਾਰਾ, ਬਾਬਾ ਜੀ ਉਹਦੇ 'ਚ ਬਾਣੀ ਪ੍ਰੋਡਿਊਸ ਕਰ ਰਹੇ ਹੈਗੇ ਨੇ। ਅੱਛਾ, ਉਸ ਪਾਰਟ ਦੀ ਉਸਦੀ ਆਪਣੀਆਂ ਟ੍ਰੈਡੀਸ਼ਨਸ ਨੇ, ਦੇ ਹੈਵ ਬੀਨ ਐਕਚੁਲੀ ਯੂ ਕੈਨ ਸੇ ਥਾਊਜ਼ੈਂਡ ਈਅਰਸ ਟ੍ਰੈਡੀਸ਼ਨਸ ਆਫ ਰਿਲੀਜੀਅਸ ਸਕੂਲਸ, ਫਿਲੋਸਫੀ, ਐਂਡ ਸਮ ਲਿਟਰੇਚਰ, ਐਂਡ ਵੈਨ ਵੀ ਟਰਾਈ ਟੂ ਰੀਡ ਔਰ ਗ੍ਰੈਬ ਦੇਅਰ ਟ੍ਰੈਡੀਸ਼ਨਸ ਔਰ ਦੇਅਰ ਲਿਟਰੇਚਰ, ਦੈਨ ਵੀ ਕੈਨ ਫਾਈਂਡ ਆਊਟ ਜਿਹੜੀਆਂ ਗੋਡ ਗੋਡੈਸਿਸ ਦਾ, ਜਿਹੜੇ ਡਿਵਾਈਨ ਨੂੰ ਡਿਫਾਈਨ ਕਰਨ ਦੀ ਜਿਹੜੀ ਉਹਨਾਂ ਦੀ ਇੱਕ ਆਪਣੀ ਲਾਈਨ ਆ, ਉਹ ਬੜੀ ਮਤਲਬ ਕਹਿ ਲਓ ਕਿ ਇੱਕ ਡਿਫਰੈਂਟ ਕਿਸਮ ਦੀ ਹੈ। ਐਟਲੀਸਟ 330 ਗੋਡ ਗੋਡੈਸਿਸ ਦੇ ਇਮੈਜਨ ਓਵਰ ਦੇਅਰ, 33 ਕਰੋੜ ਦੇਵੀ ਦੇਵਤਿਆਂ ਦੀ ਉੱਥੇ ਗੱਲ ਕੀਤੀ ਜਾਂਦੀ ਹੈ। ਉੱਥੇ ਜਿਹੜੀ ਡਿਸਕ੍ਰਿਮੀਨੇਸ਼ਨ ਦੀ ਗੱਲ ਆਪਾਂ ਕਰ ਰਹੇ ਹਾਂ, ਬਿਫੋਰ ਦੈਟ ਵੀ ਆਰ ਜਸਟ ਗਿਵਿੰਗ ਅ ਜਰਨਲ ਐਕਚੁਲੀ ਕਾਇੰਡ ਆਫ ਯੂ ਕੈਨ ਸੇ ਡਿਸਕ੍ਰਿਪਸ਼ਨ, ਯੈਸ ਡਿਸਕ੍ਰਿਮੀਨੇਸ਼ਨ ਹੁੰਦਾ, ਬਟ ਵੈਨ ਵੀ ਕਮ ਟੂਵਰਡ ਦ ਰਿਲੀਜੀਅਸ ਕਮਿਊਨਿਟੀ, ਸਪਿਰਚੁਅਲ ਕਮਿਊਨਿਟੀ, ਔਰ ਇਨ ਏ ਵੇ ਪੀਪਲ ਹੂ ਬਿਲੀਵ ਇਨ ਸਮ ਸੋਰਟ ਆਫ ਯੂ ਕੈਨ ਸੇ ਸੁਪਰ ਸੈਟ ਨੈਚੁਰਲ ਪਾਵਰਸ ਔਰ ਰਿਲੀਜਨ ਔਰ ਗੋਡ ਔਰ ਵਾਹਿਗੁਰੂ, ਵਟ ਐਵਰ ਨੇਮ ਯੂ ਪ੍ਰੈਫਰ, ਉਹਦੇ ਵਿੱਚ ਉਹਨਾਂ 'ਚ ਡਿਸਕ੍ਰਿਮੀਨੇਸ਼ਨ ਹੋਰ ਡਿਫਰੈਂਟ ਕਿਸਮ ਦਾ ਹੁੰਦਾ, ਬਲਕਿ ਇਤਨਾ ਜ਼ਿਆਦਾ ਸੋਲਿਡ ਅਤੇ ਇਮੋਸ਼ਨਲ ਲੈਵਲ 'ਤੇ ਹੁੰਦਾ ਆ ਕਿ ਉਹ ਇੱਕ ਦੂਜੇ ਨੂੰ ਮਰਨ ਮਾਰਨ ਦੇ ਵਾਸਤੇ ਵੀ ਦੇਰ ਨਹੀਂ ਲਾਉਂਦੇ, ਬਿਕੋਜ਼ ਮੇਰਾ ਆਪਣਾ ਗੋਡ ਆ, ਤੇਰਾ ਆਪਣਾ ਗੋਡ ਆ, ਮੇਰੀ ਇਹ ਬਿਲੀਵ ਲਾਈਨ ਆ, ਤੇਰੀ ਇਹ ਬਿਲੀਵ ਲਾਈਨ ਆ, ਐਂਡ ਸਮ ਆਫ ਦਾ ਟਾਈਮ ਪੀਪਲ ਸੇ ਮਾਈ ਬਿਲੀਵ ਲਾਈਨ ਇਜ਼ ਅਵੇ ਬਿਗਰ ਦੈਨ ਯੂ, ਮਾਈ ਗੋਡ ਇਜ਼ ਅਵੇ ਬਿਗਰ ਦੈਨ ਯੂ, ਆਈ ਐਮ ਸੁਪੀਰੀਅਰ ਬਿਕੋਜ਼ ਮਾਈ ਗੋਡ ਇਜ਼ ਸੁਪੀਰੀਅਰ, ਇੱਥੋਂ ਸਾਰੀ ਗੱਲ ਸ਼ੁਰੂ ਹੁੰਦੀ, ਕਹਾਣੀ ਵਿਗੜਦੀ ਹੈ। ਈਵਨ ਵੀ ਆਰ ਲਿਵਿੰਗ ਇਨ 21st ਸੈਂਚਰੀ ਐਂਡ ਇਨ ਪੋਸਟ ਮਾਡਰਨ ਵਰਲਡ, ਯੂ ਕੈਨ ਸੀ ਦੀਸ ਕਾਇੰਡ ਆਫ ਇਸ਼ੂਜ਼ ਈਜ਼ੀਲੀ।
ਆਪ ਥੋੜ੍ਹੇ ਜਿਹੜੇ ਸਾਡੇ ਬੱਚੇ ਥੋੜ੍ਹੇ ਪੜ੍ਹਦੇ ਨੇ ਚੀਜ਼ਾਂ ਨੂੰ, ਨਾਓ ਇਟ ਡੇਜ਼ ਇਫ ਵੀ ਗੋ ਥਰੂ ਵਿਦ ਸਮ ਐਚਲੀ ਯੂ ਕੈਨ ਸੇ ਵਰਲਡ ਵਾਈਡ ਜਸਟ ਅ ਲਿਟਲ ਗਲੈਂਸ ਐਂਡ ਯੂ ਕੈਨ ਫਾਈਂਡ ਆਊਟ ਵਟਸ ਹੈਪਨਿੰਗ ਗਾਜ਼ਾ, ਵਟਸ ਹੈਪਨਿੰਗ ਇਨ ਯੂਕਰੇਨ, ਵਟਸ ਹੈਪਨਿੰਗ ਆਲ ਅਦਰ ਐਕਚੁਲੀ ਪਾਰਟ ਆਫ ਦ ਵਰਲਡ। ਜੇ ਤੁਸੀਂ ਹੋਰ ਡੀਪ ਜਾਓਗੇ ਤੁਹਾਨੂੰ ਪਤਾ ਲੱਗੇਗਾ ਕਿੱਥੋਂ ਆ ਰਿਹਾ ਸਾਰਾ ਕੁਛ, ਕਿਉਂ ਲੋਕ ਇਹ ਸਾਰਾ ਕੁਛ ਕਰ ਰਹੇ ਹੈਗੇ ਨੇ, ਕਿਉਂ? ਕਿਉਂਕਿ ਇੱਕ ਬੰਦਾ ਦੂਜੇ ਨੂੰ ਲਾਈਕ ਨਹੀਂ ਕਰਦਾ, ਦੂਜੇ ਨੂੰ ਐਕਸੈਪਟ ਨਹੀਂ ਕਰਦਾ, ਟੋਲਰੇਟ ਨਹੀਂ ਕਰਦਾ। ਐਂਡ ਯੂ ਨੋ ਦੀਜ਼ ਵਰਡਸ ਆਰ ਨੋਟ ਈਵਨ ਸਫੀਸ਼ੀਐਂਟ, ਵੀ ਨੀਡ ਮੋਰ ਦੈਨ ਦੈਟ, ਐਂਡ ਵੀ ਨੀਡ ਸਮ ਸੋਰਟ ਆਫ ਲਵ ਫਾਰ ਈਚ ਅਦਰ, ਸਮ ਸੋਰਟ ਆਫ ਕੇਅਰ ਫਾਰ ਈਚ ਅਦਰ, ਸਮ ਸੋਰਟ ਆਫ ਰਿਸਪੈਕਟ ਫਾਰ ਈਚ ਅਦਰ ਐਜ਼ ਏ ਹਿਊਮਨ ਬੀਂਗ। ਹਾਊ ਕੈਨ ਵੀ ਗੋ ਔਨ ਦੈਟ ਲੈਵਲ? ਅਸੀਂ ਤਾਂ ਇਹਦੇ ਪਹਿਲੇ ਲੈਵਲ 'ਤੇ ਨਹੀਂ ਆਏ। ਮੈਂ ਤਾਂ ਇਹੀ ਨਹੀਂ ਕਰ ਰਿਹਾ ਕਿ ਯੂ ਨੋ ਆਈ ਕੈਨ ਐਕਸੈਪਟ ਯੂਰ ਐਕਚੁਲੀ ਯੂ ਕੈਨ ਸੇ ਐਗਜ਼ਿਸਟੈਂਸ, ਨੋ, ਮੈਂ ਤਾਂ ਤੇਰੀ ਐਗਜ਼ਿਸਟੈਂਸ ਨੂੰ ਐਲੀਮੀਨੇਟ ਕਰ ਦਿਆਂਗਾ। ਮੈਂ ਤਾਂ ਉਸ ਇਹ ਸਾਰਾ ਕੁਛ, ਵੀ ਆਰ ਵਿਟਨੈਸਿੰਗ ਪੋਸਟ ਮਾਡਰਨ ਵਰਲਡ, ਇਫ ਵੀ ਗੋ ਟੂਵਰਡ ਦਾ ਹਿਸਟਰੀ ਐਂਡ ਸਪੈਸੀਫਿਕਲੀ ਅਰਾਊਂਡ 500 ਈਅਰਸ ਅਗੋ ਐਂਡ ਪੁੱਟ ਆਵਰ ਐਕਚੁਲੀ ਲਿਟਲ ਬਿਟ ਯੂ ਕੈਨ ਸੇ ਐਫਰਟ ਟੂਵਰਡ ਦੈਟ, ਟੂ ਅੰਡਰਸਟੈਂਡ ਦੈਟ ਹਿਸਟਰੀ ਵੈਨ ਗੁਰੂ ਨਾਨਕ ਸਾਹਿਬ ਵਾਜ਼ ਦੇਅਰ, ਕਿਹੋ ਜਿਹਾ ਮਾਹੌਲ ਹੋਏਗਾ? ਸੋਚ ਕੇ ਦੇਖੋ ਜਰਾ। ਮੈਂ ਤੁਹਾਨੂੰ ਇੱਕ ਇਗਜ਼ਾਮਪਲ ਦੇ ਦਿੰਦਾ ਛੋਟੀ ਜੀ। ਜਿਵੇਂ ਬੱਚੇ ਨੇ ਥੋੜ੍ਹੀ ਬਹੁਤੀ ਹਿਸਟਰੀ ਪੜ੍ਹਦੇ ਨੇ, ਹਿਸਟਰੀ ਆਫ ਪੰਜਾਬ, ਹਿਸਟਰੀ ਆਫ ਇੰਡੀਆ, ਇਫ ਯੂ ਆਰ ਨੋਟ ਐਕਚੁਲੀ ਰੀਡਿੰਗ ਦੋਸ ਬੁੱਕਸ ਔਰ ਯੂ ਆਰ ਨੋਟ ਐਕਚੁਲੀ ਯੂ ਹੈਵਨਟ ਐਨੀ ਐਕਸਪੋਜ਼ਰ ਟੂ ਵਰਡ ਦੈਟ, ਆਈ ਰੀਅਲੀ ਐਕਚੁਲੀ ਰਿਕੁਐਸਟ ਯੂ ਪਲੀਜ਼ ਡੂ ਦੈਟ। ਕਿਉਂਕਿ ਜਿਹੜੀਆਂ ਚੀਜ਼ ਨੇ ਇਹ ਤੁਹਾਡੇ ਰੂਟਸ ਨੇ, ਯੂ ਕੈਨ ਅੰਡਰਸਟੈਂਡ ਵੇਅਰ ਵੀ ਆਰ ਕਮਿੰਗ ਫਰੋਮ, ਵਟ ਕਾਇੰਡ ਆਫ ਐਕਚੁਲੀ ਯੂ ਕੈਨ ਸੇ ਥਿੰਗਸ ਵੀ ਆਵਰ ਐਨਚੈਸਟਰਸ ਹੈਵ ਡਨ ਇਨ ਗੁੱਡ ਵੇ ਔਰ ਬੈਡ ਵੇ, ਸੋ ਵੀ ਕੈਨ ਅੰਡਰਸਟੈਂਡ ਸਮ ਫਰੋਮ ਦੇਅਰ ਮਿਸਟੇਕਸ, ਸਮ ਫਰੋਮ ਦੇਅਰ ਗੁੱਡ ਡੀਡਸ। ਸੋ ਦੈਟ ਇਜ਼ ਇਹ ਤੁਹਾਡਾ ਬੜਾ ਜ਼ਰੂਰੀ ਪਾਰਟ ਹੈਗਾ ਉਹਦੇ ਵਿੱਚ। ਜੇ ਆਪਾਂ ਉਸ ਤਰੀਕੇ ਨਾਲ ਦੇਖੀਏ ਤਾਂ ਸਾਨੂੰ ਇਹ ਪਤਾ ਲੱਗੇਗਾ ਕਿ ਹਿਸਟਰੀ ਦੇ ਵਿੱਚ ਬਹੁਤ ਸਾਰੇ ਐਸੇ ਐਪੀਸੋਡਸ ਆਏ ਨੇ ਜਿਨ੍ਹਾਂ ਨੇ ਟੋਟਲ ਮਤਲਬ ਅਪਸਾਈਡ ਡਾਊਨ ਕਰ ਦਿੱਤਾ, ਵੀ ਇੱਕ ਚੀਜ਼ ਇੱਥੇ ਸੀਗੀ ਉਹਨੂੰ ਬਿਲਕੁਲ ਦੂਜੇ ਲੈਵਲ 'ਤੇ ਲੈ ਆਉਂਦਾ। ਜਿਹੜੇ ਸਾਡੇ ਅਸੀਂ ਥੋੜ੍ਹੇ ਇੰਡੀਆ ਤੋਂ ਪੜ੍ਹ ਕੇ ਆਏ ਹਾਂ, ਸਾਨੂੰ ਕੁਛ ਜ਼ਿਆਦਾ ਸਾਡੀਆਂ ਮੈਮਰੀਜ਼ ਕੰਮ ਕਰਦੀਆਂ ਹੋਣਗੀਆਂ। ਯੂ ਮਾਈਟ ਹੈਵ ਰੈਡ 3 ਬੈਟਲਸ ਆਫ ਪਾਣੀਪਤ, ਯੂ ਨੋ ਮੋਸਟ ਆਫ ਅਸ ਰੈਡ ਆਲ ਦੋਜ਼ 3 ਬੈਟਲਸ ਆਫ ਪਾਣੀਪਤ। ਉਹਨਾਂ ਦੇ ਵਿੱਚੋਂ ਇੱਕ ਬੈਟਲ ਜਿਹੜਾ ਆ ਉਹ ਹੋਇਆ ਸੀਗਾ ਮਰਾਠਿਆਂ ਅਤੇ ਅਬਦਾਲੀ ਦੇ ਦਰਮਿਆਨ। ਅਬਦਾਲੀ ਵਾਜ਼ ਦ ਰੂਲਰ ਅਫਗਾਨਿਸਤਾਨ ਐਂਡ ਮਰਾਠੇ ਦੇ ਵਰ ਐਕਚੁਲੀ ਯੂ ਕੈਨ ਸੇ ਵੈਰੀ ਰਾਈਜ਼ਿੰਗ ਪਾਵਰ ਆਫ ਸਾਊਥ ਸਾਈਡ ਆਫ ਇੰਡੀਆ। ਦੱਖਣ ਦੀ ਇੱਕ ਬੜੀ ਵੱਡੀ ਤਾਕਤ ਉੱਭਰ ਰਹੀ ਸੀ ਬੜੇ ਉਸ ਰੂਪ ਦੇ ਵਿੱਚ। ਅਬਦਾਲੀ ਵਾਜ਼ ਡੈਫੀਨੇਟਲੀ ਫੋਰਨਰ ਵੈਨ ਦੇ ਵਰ ਇਨ ਕੁੰਜਪੁਰਾ ਗਰਾਊਂਡ ਐਕਚੁਲੀ ਪਾਣੀਪਤ ਦੇ ਮੈਦਾਨ ਦੇ ਵਿੱਚ। ਐਂਡ ਦੈਟ ਟਾਈਮ ਅਬਦਾਲੀ ਵਾਜ਼ ਲਿਟਲ ਅਫਰੇਡ, ਹੀ ਵਾਜ਼ ਥਿੰਕਿੰਗ ਯੂ ਨੋ ਆਈ ਐਮ ਗੋਨਾ ਲੂਜ਼ ਦ ਬੈਟਲ ਬਿਕੋਜ਼ ਦੇ ਆਰ ਲੋਕਲ, ਦੇ ਹੈਵ ਲੋਕਲ ਸਪੋਰਟ ਹੇਅਰ, ਆਈ ਐਮ ਫੋਰਨਰ ਐਂਡ ਡੈਫੀਨੇਟਲੀ ਆਈ ਹੈਵ ਲੈਸ ਰਿਸੋਰਸਿਸ ਕੰਪੇਅਰ ਟੂ ਦੈਮ, ਸੋ ਦੇ ਗੋਨਾ ਬੀ ਵਿਨਰ। ਉਹ ਇਸ ਸਾਰੇ ਬਾਰੇ ਸੋਚ ਰਿਹਾ। ਉਹਨੂੰ ਉਸ ਵਕਤ ਜਿਹਨੇ ਬੁਲਾਇਆ ਸੀਗਾ ਉਹਦਾ ਨਾਂ ਹੈ ਸਿਰਾਜ਼ੂ ਦੌਲਾ। ਇਹ ਅਵਧ ਦਾ ਨਵਾਬ ਸੀਗਾ, ਜਿਹੜਾ ਯੂਪੀ ਦਾ ਇਲਾਕਾ ਪੈਂਦਾ ਅਵਧ ਕਹਿੰਦੇ ਇਸ ਤਰ੍ਹਾਂ। ਇਹ ਅਵਧ ਦਾ ਨਵਾਬ ਸੀਗਾ ਜਿਹਨੇ ਬੁਲਾਇਆ। ਜੋ ਹਿਸਟਰੀ 'ਚ ਅਸੀਂ ਰਿਸੋਰਸ ਚੈੱਕ ਕਰਦੇ ਹਾਂ ਉਹ ਨਵਾਬ ਨੂੰ ਬੁਲਾਉਂਦਾ, ਉਹਨੂੰ ਬਹੁਤ ਗੁੱਸੇ ਹੁੰਦਾ, ਉਹਨੂੰ ਕਹਿੰਦਾ ਯੂ ਨੋ ਦੈਟ ਵਾਜ ਦੈਟ ਮਾਈਟ ਬੀ ਯੋਰ ਪਲਾਨ, ਯੂ ਵਾਂਟਿਡ ਟੂ ਕਿਲ ਮੀ, ਦੈਟਸ ਵਾਈ ਯੂ ਇਨਵਾਈਟਿਡ ਮੀ ਹੇਅਰ, ਐਂਡ ਨਾਓ ਇਟਸ ਆਮ ਐਕਚੁਲੀ ਆਈ ਐਮ ਸਟਕ ਹੇਅਰ, ਦੇ ਗੋਨਾ ਅਟੈਕ ਮੀ ਐਂਡ ਦੇ ਗੋਨਾ ਐਕਚੁਲੀ ਵਨ ਦ ਬੈਟਲ, ਮੈਂ ਤਾਂ ਮੇਰੀ ਫੌਜ ਮਾਰੀ ਜਾਗੀ ਸਾਰੀ। ਸਿਰਾਜ਼ੂ ਦੌਲਾ ਵੀ ਡਰ ਗਿਆ ਵੀ ਐਡਾ ਵੱਡਾ ਇਹ ਦਲੇਰ ਤਕੜਾ ਬੰਦਾ, ਲੜਾਕਾ ਬਹੁਤ ਸੀਗਾ, ਅਤੇ ਜਿਹੜਾ ਆ ਇਹ ਡਰ ਗਿਆ ਹੁਣ ਕੀ ਬਣੇਗਾ। ਸ਼ਾਮ ਪਈ ਅਤੇ ਹੋਇਆ ਕਿ ਫੌਜਾਂ ਆਮੋ ਸਾਹਮਣੇ ਬੈਠੀਆਂ ਨੇ, ਬਸ ਵੇਟ ਹੋ ਰਹੀ ਵੀ ਬੈਟਲ ਕਦੋਂ ਸ਼ੁਰੂ ਹੋਏਗਾ, ਕਿਸ ਤਰੀਕੇ ਨਾਲ। ਐਂਡ ਮੋਸਟ ਐਕਚੁਲੀ ਆਫ ਦ ਟਾਈਮ ਬੋਥ ਸਾਈਡਸ ਆਰ ਪਲਾਨਿੰਗ, ਅਰਲੀ ਮਾਰਨਿੰਗ ਵੀ ਗੋਨਾ ਅਟੈਕ ਔਨ ਈਚ ਅਦਰ, ਵੀ ਗੋਨਾ ਐਕਚੁਲੀ ਜਸਟ ਵੇਟ ਦਿਸ ਨਾਈਟ ਐਂਡ ਮਾਰਨਿੰਗ ਟਾਈਮ ਵਾਰ ਇਜ਼ ਗੋਨਾ ਬੀ ਐਕਚੁਲੀ ਸਟਾਰਟਡ ਓਵਰ ਹੇਅਰ, ਇਸ ਕਿਸਮ ਦੀ ਗੱਲ ਹੋ ਰਹੀ ਹੈ। ਮੀਨਵਾਈਲ ਕੀ ਹੋਇਆ, ਅਬਦਾਲੀ ਦੇਖਦਾ ਕੀ ਹੈ, ਉਹ ਦੂਰ ਤੱਕ ਛੋਟੇ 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 ਜਿਵੇਂ ਨਾ ਮਤਲਬ ਚੁੱਲ੍ਹੇ ਹੁੰਦੇ ਨੇ, ਇਸ ਤਰੀਕੇ ਨਾਲ ਮਸ਼ਾਲਾਂ ਬਲ ਗਈਆਂ। ਦੇ ਆਰ ਐਕਚੁਲੀ ਲਿਟਿੰਗ ਦੇਅਰ ਯੂ ਕੈਨ ਸੇ ਲਿਟਲ ਲੈਂਪ ਆਲ ਓਵਰ ਵੇਅਰ ਐਕਚੁਲੀ ਆਲ ਮਰਾਠਾ ਫੌਜ ਵਾਜ਼ ਹੈਵਿੰਗ ਦੇ ਰੈਜੀਡੈਂਸ, ਔਰ ਯੂ ਕੈਨ ਸੇ ਦੇ ਹੈਵ ਦੇ ਟੈਂਟਸ। ਐਂਡ ਦੈਟ ਟਾਈਮ ਅਬਦਾਲੀ ਗੋਟ ਮੋਰ ਯੂ ਕੈਨ ਸੇ ਸਟਕ ਇਨ ਫੀਅਰ, ਐਂਡ ਹੀ ਵਾਜ਼ ਆਸਕਿੰਗ ਸਿਰਾਜ਼ੂ ਦੌਲਾ। ਸੋ ਨਾਓ ਉਹਨਾਂ ਨੇ ਮਸ਼ਾਲਾਂ ਜਗਾ ਲਈਆਂ ਨੇ, ਆਦਿ ਗੋਨਾ ਅਟੈਕ ਐਟ ਮੀ, ਸਿਰਾਜ਼ੂ ਦੌਲਾ ਕਹਿੰਦਾ ਹੱਸਦਾ ਕਹਿੰਦਾ ਨੋ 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 ਐਕਚੁਲੀ ਸ਼ਾਹ ਯੂ ਹੈਵ ਨੋ ਆਈਡੀਆ, ਯੂ ਡੋਂਟ ਨੋ ਦ ਐਕਚੁਲੀ ਦੀਜ ਈਸਟਰਨ ਪੀਪਲ, ਪੂਰਬੀਏ ਲੋਕ ਜਿਹਨਾਂ ਨੂੰ ਕਹਿੰਦੇ ਆ, ਤੂੰ ਇਹਨਾਂ ਬਾਰੇ ਕੁਛ ਨਹੀਂ ਜਾਣਦਾ। ਉਹ ਕਹਿੰਦੇ ਕਿਉਂ, ਕੀ ਨਹੀਂ ਮੈਂ ਜਾਣਦਾ? ਕਹਿੰਦਾ ਇਹ ਨਹੀਂ ਜਾਣਦਾ ਕਿ ਪੂਰਬੀਏ ਵੀ ਹੋਣ ਨਾ ਅਤੇ ਉਹਨਾਂ ਨੂੰ ਚੁੱਲ੍ਹੇ ਇੱਕ ਹੀ ਚਾਹੀਦੇ ਨੇ। ਇਫ ਦੇ ਆਰ ਐਕਚੁਲੀ ਓਨਲੀ 20 ਪੀਪਲ, ਦੇ ਨੀਡ ਐਟਲੀਸਟ 21 ਸਟੋਵਸ ਟੂ ਕੁੱਕ ਦ ਫੂਡ।
वो कहते हाउ कम, कहते बिकॉज ईच एंड एवरी वन हैव डिफरेंट बिलीव, डिफरेंट काइंड ऑफ ट्रेडिशंस, डिफरेंट काइंड ऑफ एक्चुअली यू कैन से फूड चॉइसेस, एंड दे आर सो मच एक्चुअली डिवाइडेड इन दैट वे. वो कहता सच्ची ये सच है, कहता हाँ, कहना इन्हों का यद इष्ट हो रहा, दूजे का हो रहा, तीजे का हो रहा, चौथे का हो रहा, वो देवते लाइक करता, वो देवी लाइक नहीं करता इस तरीके. जिमें उन्होंने सारा सिराजू दौलत ने एक्सप्लेन किया ना, अब्दाली उस वक्त कहता अपनी फौज में, कहना बी रेडी वी गोना अटैक, आप हूँ ही अटैक करा, एंड अंटिल मॉर्निंग टाइम वी गोना बी एक्चुअली विनर. एंड सेम थिंग हैपेंड, वाई, बिकॉज वैन पीपल आर सो मच डिवाइडेड इन दीज काइंड ऑफ थिंग्स, दे डोंट हैव एनी कॉमन गोल. बाबा जी ने कहा साडा सारयां दा कॉमन गोल है, एंड दैट कॉमन गोल वी रीड एंड रिसाइट ऑलमोस्ट एवरी डे, सम टाइम मोर देन वन टाइम. व्हेन वी डू एनी अरदास, आवर अरदास एंडेड विद दीज वर्ड्स, प्लीज से विद मी, नानक नाम चढ़दी कला तेरे भाणे. दैट इज आवर मेन गोल. वी हैव टू वर्क टूवर्ड ईच अदरस वेल बीइंग. ये किवें करांगे? जदों आपां देखांगे तू ही उही है, मैं भी उही हाँ, तेरे ते मेरे दे विच एक जोत है, तू ते मैं एक रब दी औलाद हाँ. वी आर ऑल कमिंग फ्रॉम वन फैमिली एंड दैट फैमिली इज ह्यूमन फैमिली. वी आर कमिंग फ्रॉम वन लाइन एंड दैट लाइन इज एज ए बायो लाइन. वी आर डायवर्सिटी, बायोडायवर्सिटी नो डाउट, एज ए यू कैन से मैमल्स, असं वक्रे वक्रे शक्ल सूरत रखते हैं, पर जो ध्यान देखोगे असं एक उस रूप में आ रहे हैं. हूँ मैं अज की दुनिया से गल करते हैं, कोई बच्चे ने साडे सम टाइम दे से यू नो दिस इज जस्ट सम लिटरेचर एंड सम सोर्ट ऑफ ट्रेडिशनल एक्सप्लेनेशन भाई साहब वॉज गिविंग देयर, इट डजेंट हैव एनी सेंस फॉर मी. लेट मी गिव यू वन एक्चुअली वेरी सेंसिबल वे टू अंडरस्टैंड दिस स्पेसिफिक आइडियोलॉजी. उसका ला इस जी सदी सी जो अज का जिन असी एल्बर्ट आइंस्टाइन कहें स्टीफन हॉकिंग्स साइंटिस्ट एडा वड्डा, उन्हें जदों बहुत सारिया चीज़ें एक्सप्लेन की बहुत कमाल दीतियाँ साइंस के लैवल, जो सारा यूनीवर्स है ना, द होल यूनीवर्स ये लगातारता नाल इस तरीके एक्सपेंड हो रहा, लगातार इट्स एक्चुअली कीप ऑन एक्सपेंडिंग होल यूनीवर्स. वो कहता है जिस सारे यूनीवर्स को अपना रिवर्स साइंस के नाल समझिए, यू नो एवरीथिंग दिस ट्राई टू अंडरस्टैंड विद द रिवर्स साइंस, दैन जोड़ा सारा कुछ एक्सपेंड होया है, जो आप रिवर्स करिए तो की हो जाएगा, एक द होल एक्चुअली दिस एक्सपेंशन इज वन एक्सपेंशन. हूँ इतों पता लगता है एक ओंकार, दैट वन इज ओंकार, एक अपने आप को स्पेंड कर रहा है. हूँ तुम आ जाओ, ये बाबा जी कह रहे हैं. बाबा जी कहें एक वो वाहेगुरु जी, अगे जाके आप गल करांगे सतनाम दे विच थोड़ी जी टूक मात्र बेनती करते हैं. अगेन वैन वी ट्राई टू अंडरस्टैंड गुरबाणी वी हैव टू अंडरस्टैंड इन ए ग्रामैटिकल वे, मैन एम सेइंग ग्रामैटिकल वे, दैन ईच वर्ड हैज इट्स ओन फैमिली. दैट फैमिली कैन बी नाउन फैमिली, कैन बी एक्चुअली प्रो नाउन, एडजेक्टिव, एडवर्ब, एनी काइंड ऑफ यू कैन से प्रेपोजिशन. So when we talk in the Mool Mantra, so what kind of actually word family these words have, then ek definitely it is acting as a adjective over here, you know. Ek nu si jivein si kehna hoye ki I was in a park and there were three kids who were playing, there were three kids, kids is noun. And that noun has been actually explained with the number 3. Kinne bacche sige? Tin bacche. Tin ne utthe act kita, unna di ginti dassan lagya. Unnu as is roop de vich. Aapa hor vi adjective padde, par ginti de roop de vich vi ek udi explanation aundi hagi. Itthe bacche ne maharaj ne likhya ik. So ik da matlab vaheguru di gall ho rahi hai jehda ik hai visheshan de roop de vich. So ik di fir jehdi actually pehchan ki hai noun de roop de vich, onkar. Hun isnu fir dhyan naal dekh lena. Ik, when we actually translate in Punjabi language, we say Wahad Ik. When we translate in English language, then we're going to say only and only one. Sirf ate sirf Ik. Main sakhi roop vich gal kar dena. Philosophically, I know, kai trik every pari lag di gal. Guru Nanak sahab na ek sufiyan di ek mehfil vich baithe ne. Guru Baba ji. Te bade umda, mere khayal peer
ਸਰਫ ਦੀਨ ਦੀ ਗੱਲ ਕੀਤੀ ਜਾਂਦੀ ਹੈ ਅਤੇ ਉਹ ਉੱਥੇ ਬੈਠੇ ਨੇ ਸਾਰੇ ਦੇ ਆਰ ਆਲ ਐਟਲੀ ਸਿਟਿੰਗ ਇਨ ਏਪਨ ਕੋਂਗਰੀਗੇਸ਼ਨ ਐਂਡ ਦੈਟ ਟਾਈਮ ਪੀਰ ਸਰਫ ਦੀਨ ਆਸ ਅ ਕੁਸ਼ਚਨ ਗੁਰੂ ਨਾਨਕ ਸਾਹਿਬ ਬਿਫੋਰ ਹੀ ਆਸ ਦ ਕੁਸ਼ਚਨ ਗੁਰੂ ਨਾਨਕ ਸਾਹਿਬ ਹੀ ਵਾਜ਼ ਲਿਟਲ ਬਿਟ ਹੈਜ਼ੀਟੇਟਿੰਗ ਐਂਡ ਹੀ ਟਰਾਈ ਟੂ ਐਚਲੀ ਟਰਾਈ ਟੂ ਐਚਲੀ ਕੈਨ ਸੇ ਐਕਸਪਲੇਨ ਹਿਜ ਹੈਜ਼ੀਟੇਸ਼ਨ ਟੂਵਰਡ ਗੁਰੂ ਨਾਨਕ ਸਾਹਿਬ ਗੁਰੂ ਨਾਨਕ ਸਾਹਿਬ ਨੂੰ ਕਹਿੰਦਾ ਵੀ ਜਿਵੇਂ ਆਪਾਂ ਕਿਸੇ ਨੂੰ ਕਹੀਏ ਨਾ ਯੂ ਨੋ ਆਈ ਹੈਵ ਅ ਕੁਸ਼ਚਨ ਬਟ ਡੋਂਟ ਲਾਫ ਆਫਟਰ ਲਿਸਨਿੰਗ ਮਾਈ ਕੁਸ਼ਚਨ ਆਈ ਹੈਵ ਵੈਰੀ ਟਿਕਲਿਸ਼ ਕੁਸ਼ਚਨ ਮੇਰੇ ਕੋਲ ਬੜਾ ਟਿਕਲਿਸ਼ ਜਿਹਾ ਸਵਾਲ ਆ ਅਤੇ ਇਹ ਸੁਣ ਕੇ ਨਾ ਹੱਸਿਓ ਨਾ ਪਲੀਜ਼ ਅਤੇ ਮੈਨੂੰ ਸਵਾਲ ਪੁੱਛਣ ਦਿਓ ਆਈ ਹੈਵ ਇਨ ਅ ਮਾਇੰਡ ਸੋ ਆਈ ਹੈਵ ਟੂ ਆਸਕ ਇਟ ਓਕੇ ਬਾਬਾ ਜੀ ਕਹਿੰਦੇ ਨੋ ਨੋ ਪੀਰ ਜੀ ਆਪਾਂ ਤਾਂ ਕਿਸੇ ਦਾ ਸਵਾਲ ਸਮਝ ਕੇ ਸੁਣ ਕੇ ਹੱਸਦੇ ਹੀ ਨਹੀਂ ਤੁਸੀਂ ਦੱਸੋ ਬਿਨਾਂ ਹਿਚਕਿਚਾਹਟ ਤੋਂ ਵਿਦਆਊਟ ਐਨੀ ਹੈਜ਼ੀਟੇਸ਼ਨ ਯੂ ਕੈਨ ਟੈਲ ਦੈਟ ਯੂ ਕੈਨ ਆਸਕ ਦੈਟ ਕੁਸ਼ਚਨ ਓਕੇ ਪੀਰ ਕਹਿੰਦਾ ਗੁਰੂ ਨਾਨਕ ਸਾਹਿਬ ਰੱਬ ਜੀ ਵਾਹਿਗੁਰੂ ਗੋਡ ਔਰ ਕ੍ਰੀਏਟਰ ਵੀ ਕੈਨ ਐਕਚੁਅਲੀ ਐਕਸਪਲੇਨ ਦੀਜ਼ ਵਰਡਸ ਟੂ ਇਨ ਐਕਚੁਅਲੀ ਇਨ ਕਮਿੰਗ ਫਿਊ ਮਿੰਟਸ ਵਾਹਿਗੁਰੂ ਰੱਬ ਜੀ ਕਹਿੰਦੇ ਬੜਾ ਪਾਵਰਫੁਲ ਆ ਬੜਾ ਤਾਕਤਵਰ ਆ ਡੂ ਵਾਹਿਗੁਰੂ ਹੈਵ ਐਨੀ ਲਿਮਿਟੇਸ਼ਨ ਇਨ ਹਿਜ ਔਰ ਹਰ ਔਰ ਇਟਸ ਪਾਵਰਸ ਦੈਟ ਐਨੀਥਿੰਗ ਹੀ ਕੈਨ ਨੋਟ ਡੂ ਇਨ ਦਿਸ ਵਰਲਡ ਔਰ ਡਸ ਵਾਹਿਗੁਰੂ ਕੈਨ ਡੂ ਔਰ ਵਾਹਿਗੁਰੂ ਡੂ ਐਵਰੀਥਿੰਗ ਇਨ ਦਿਸ ਵਰਲਡ ਔਰ ਕੈਨ ਡੂ ਐਨੀਥਿੰਗ ਔਰ ਐਵਰੀਥਿੰਗ ਇਨ ਦਿਸ ਵਰਲਡ ਰੱਬ ਜੀ ਕਿ ਉਹਦੇ ਕੋਲ ਕੋਈ ਇਹੋ ਜਿਹਾ ਕੰਮ ਵੀ ਜਿਹੜਾ ਰੱਬ ਨਹੀਂ ਕਰ ਸਕਦਾ ਕਿਤੇ ਉਹਦੀ ਤਾਕਤ ਇੰਨੀ ਲਿਮਿਟਡ ਹੈਗੀ ਹੈ ਕਿ ਕੋਈ ਇੱਕ ਕੰਮ ਜਿਹੜਾ ਵਾਹਿਗੁਰੂ ਨਾ ਕਰ ਸਕਦਾ ਹੋਏ ਸਾਰੀ ਕੋਂਗਰੀਗੇਸ਼ਨ ਹੱਸ ਪਈ ਹੱਸ ਕੇ ਕਹਿੰਦੇ ਕਹਿੰਦੇ ਪੀਰ ਜੀ ਕੀ ਸਵਾਲ ਕੀਤਾ ਹੈਗਾ ਐਂਡ ਹੀ ਵਾਜ਼ ਲਿਟਲ ਬਿਟ ਯੂ ਕੈਨ ਸੇ ਅੰਬੈਰਸਡ ਐਂਡ ਹੀ ਵਾਜ਼ ਸੇਇੰਗ ਦੈਟਸ ਵਾਈ ਆਈ ਵਾਜ਼ ਨੋਟ ਆਸਕਿੰਗ ਮੈਨੂੰ ਪਤਾ ਸੀ ਤੁਸੀਂ ਸਾਰਿਆਂ ਨੇ ਹੱਸਣਾ ਹੈਗਾ ਪਰ ਚਲੋ ਕੋਈ ਨਹੀਂ ਮੈਂ ਸਵਾਲ ਪੁੱਛ ਲਿਆ ਪਰ ਜਿਹੜੇ ਤੁਸੀਂ ਸਾਰੇ ਜਵਾਬ ਦੇ ਰਹੇ ਹੋ ਆਲ ਆਫ ਯੂ ਆਰ ਜੰਪਿੰਗ ਹੇਅਰ ਟੂ ਆਨਸਰ ਮਾਈ ਕੁਐਸਚਨ ਆਈ ਡਿਡਨਟ ਆਸਕ ਦਿਸ ਕੁਐਸਚਨ ਟੂ ਯੂ ਆਈ ਆਸਕ ਟੂ ਗੁਰੂ ਨਾਨਕ ਸਾਹਿਬ ਐਂਡ ਗੁਰੂ ਨਾਨਕ ਸਾਹਿਬ ਇਜ਼ ਸਿਟਿੰਗ ਕੁਆਇਟ ਆਲ ਆਫ ਯੂ ਆਰ ਲਾਫਿੰਗ ਐਟ ਮਾਈ ਕੁਐਸਚਨ ਬਟ ਆਈ ਹੈਵਨਟ ਆਸਕ ਦਿਸ ਕੁਐਸਚਨ ਟੂ ਯੂ ਵਾਈ ਆਰ ਯੂ ਆਨਸਰਿੰਗ ਇਟ ਆਈ ਆਸਕ ਦਿਸ ਕੁਐਸਚਨ ਟੂ ਗੁਰੂ ਨਾਨਕ ਸਾਹਿਬ ਅਗੇਨ ਆਮ ਰਿਪੀਟਿੰਗ ਮਾਈ ਵਰਡ ਗੁਰੂ ਨਾਨਕ ਸਾਹਿਬ ਕੋਈ ਐਸਾ ਕੰਮ ਹੈ ਜਿਹੜਾ ਰੱਬ ਨਹੀਂ ਕਰ ਸਕਦਾ ਜਦੋਂ ਦੁਬਾਰਾ ਪੁੱਛਿਆ ਸਾਰੇ ਚੁੱਪ ਕਰ ਗਏ ਬਾਬਾ ਜੀ ਨੇ ਇਸ ਤਰੀਕੇ ਨਾਲ ਗਰਦਨ ਹਿਲਾਈ ਬਾਬਾ ਜੀ ਕਹਿੰਦੇ ਹਾਂ ਪੀਰ ਜੀ ਇੱਕ ਕੰਮ ਰੱਬ ਨਹੀਂ ਕਰ ਸਕਦਾ ਐਵਰੀਵਨ ਵਾਸ ਸ਼ੌਕਡ ਅੰਟਿਲ ਟੂਡੇ ਵੀ ਹੈਵ ਦਿਸ ਇਨਫੋਰਮੇਸ਼ਨ ਦੈਟ ਰੱਬ ਜੀ ਇਜ਼ ਆਲਮਾਈਟੀ ਰੱਬ ਜੀ ਕੈਨ ਡੂ ਐਨੀਥਿੰਗ ਔਰ ਐਵਰੀਥਿੰਗ ਇਨ ਦਿਸ ਵਰਲਡ ਐਂਡ ਟੂਡੇ ਵੀ ਆਰ ਗੈਟਿੰਗ ਨਿਊ ਇਨਫੋਰਮੇਸ਼ਨ ਦੈਟ ਵਨ ਥਿੰਗ ਵਿਚ ਈਵਨ ਰੱਬ ਜੀ ਕੈਨ ਨੋਟ ਡੂ ਬਾਬਾ ਜੀ ਕਹਿੰਦੇ ਯੈਸ ਦੇਰ ਇਜ਼ ਓਨਲੀ ਵਨ ਥਿੰਗ ਵਿਚ ਈਵਨ ਰੱਬ ਜੀ ਕੈਨ ਨੋਟ ਡੂ ਉਹ ਕਹਿੰਦੇ ਅੱਛਾ ਉਹ ਕਿਹੜੀ ਚੀਜ਼ ਆ ਜਿਹੜੀ ਰੱਬ ਜੀ ਵੀ ਨਹੀਂ ਕਰ ਸਕਦਾ ਇੱਕ ਐਸੀ ਕਿਹੜੀ ਚੀਜ਼ ਆ ਅਤੇ ਬਾਬਾ ਜੀ ਬੜੇ ਪਿਆਰ ਦੇ ਨਾਲ ਮਲਾਪੜੇ ਦੇ ਰੂਪ ਦੇ ਵਿੱਚ ਕਹਿੰਦੇ ਕਹਿੰਦੇ ਇੱਕ ਚੀਜ਼ ਰੱਬ ਜੀ ਵੀ ਨਹੀਂ ਕਰ ਸਕਦਾ ਕੀ ਨਹੀਂ ਕਰ ਸਕਦਾ ਰੱਬ ਜੀ ਵੀ ਦੂਜਾ ਰੱਬ ਨਹੀਂ ਬਣਾ ਸਕਦਾ ਈਵਨ ਰੱਬ ਕੈਨ ਨੋਟ ਕ੍ਰੀਏਟ ਸੈਕਿੰਡ ਰੱਬ ਇਨ ਦਿਸ ਵਰਲਡ ਯੂ ਨੋ ਹਾਊ ਕਲੀਅਰ ਗੁਰੂ ਨਾਨਕ ਸਾਹਿਬ ਵਾਜ਼ ਟੂਵਰਡ ਦੈਟ ਸਾਈਡ ਬਾਬਾ ਜੀ ਸੇਇੰਗ ਵਨ ਐਂਡ ਓਨਲੀ ਵਨ ਦੈਟਸ ਵਾਈ ਗੁਰਬਾਣੀ has recited or has been actually giving this message again and again to us saying ekko hai bhai ekko hai sahib mera ek hai bhai rab sab da ek hai ek roop de vich hai ohi rab sari kainat vich vichar reha ohi tade mere de vich hai ohi vyakhya omkar ch hoyegi so now we are clear that existence I'm using this word actually little bit you can say early before explaining the satnam but still it tade surte ch rahega rab ji de babat aj jehde naamaan di bahut debate ho rahi hai sade itthe na toronto de vich kai vari bahut itthe keh lo ki hasan waliyan gallan hundiyan ne badiyan kind of you can say we see some sort of kind of joke kind of things in our society under the impression of religion under the impression of spirituality even ਇੱਥੇ ਸਾਡੀ ਕਮਿਊਨਿਟੀ ਨੇ ਇੱਥੇ ਇੱਕ ਵਾਲ ਜਿਹੜੀ ਹੈਗੀ ਹੈ ਉਹਦਾ ਸਪੇਸ ਰੈਂਟ ਕੀਤਾ ਜਿਵੇਂ ਸਪੇਸ ਮਤਲਬ ਐਡ ਵਾਸਤੇ ਇੱਥੇ ਟੀ ਟੀ ਸੀ ਦੇ ਵਿੱਚ ਅਤੇ ਉਹਦੇ ਉੱਤੇ ਲਿਖ ਦਿੱਤਾ ਵੀ ਬਲੀਵ ਇਨ ਅੱਲਾ ਨੋਟ ਇਨ ਗੋਡ ਐਂਡ ਇਟ ਹੈਪਨ ਫਿਊ ਇਅਰਸ ਬੈਕ ਐਂਡ ਦੇਰ ਵਾਜ ਅ ਬਿਗ ਡਿਬੇਟ ਓਵਰ ਹੇਅਰ ਵਾਈ ਦੀਜ਼ ਪੀਪਲ ਆਰ ਪੁਟਿੰਗ ਦੀਜ਼ ਰੇਸਿਸਟ ਮਾਰਕਸ ਓਵਰ ਦੇ ਓਵਰ ਹੇਅਰ ਦਿਸ ਇਜ਼ ਨੋਟ ਗੁੱਡ ਇਹ ਸੱਚ ਆ ਲੋਕ ਇਸੇ ਚੱਕਰ 'ਚ ਪਏ ਆ ਕਿ ਆਈ ਬਲੀਵ ਇਨ ਦਿਸ ਥਿੰਗ ਆਈ ਡੋਂਟ ਬਲੀਵ ਇਨ ਦਿਸ ਥਿੰਗ ਬਾਬਾ ਜੀ ਸਿੰਘ ਉਹ ਇੱਕ ਓਅੰਕਾਰ ਲੈਟ ਮੀ ਗਿਵ ਯੂ ਵਨ ਮੋਰ ਸਟੋਰੀ ਕਿਉਂਕਿ ਸਟੋਰੀ ਜ਼ਿਆਦਾ ਤੁਹਾਨੂੰ ਫੈਸੀਨੇਟ ਕਰੇਗੀ ਇਹਦੇ ਨਾਲ ਜ਼ਿਆਦਾ ਤੁਹਾਨੂੰ ਅਟਰੈਕਟ ਕਰੇਗਾ ਉਸ ਰੂਪ ਦੇ ਵਿੱਚ ਉਹ 'ਚ ਕੀ ਆ ਕਿ ਕਹਿੰਦੇ ਕਿ ਚਾਰ ਬੰਦਿਆਂ ਨੇ ਰਲ ਕੇ ਨਾ ਇੱਕ ਲੈਂਡ ਲੀਜ਼ 'ਤੇ ਲੈ ਲਈ
There were four people who were saying, okay, you know, nowadays it's hard to find out any work. Let's have a land on lease and start farming. Suppose four bande. So ek banda Punjab to aaya hoega. Suppose karo, oh apna sikhya. Dusra thoda jab middle of the India cho aa gaya. Oh Hindu hai, MP vagaira aaya hoega. Oh kehnda haan, hum bhi aapke saath zameen yahan pe jo hai theke pe leke kamai karenge. Tisra koi bichara Arabi siga, Palestine de halaat change nahi utthon aa gaya. ਅਤੇ ਉਹ ਥੋੜ੍ਹੀ ਅਰੇਬਿਕ ਬੋਲਦਾ ਆ ਅਤੇ ਉਹ ਕਹਿੰਦਾ ਹਾਂ ਹਾਂ ਇਹ ਠੀਕ ਹੈ ਮੈਂ ਵੀ ਤੁਹਾਡੇ ਨਾਲ ਜਿਹੜੀ ਲੈਂਡ ਲੀਜ਼ 'ਤੇ ਲੈ ਲੈਣਾ ਚੌਥਾ ਆਪਣਾ ਲੋਕਲ ਗੋਰਾ ਆ ਵਾਈਟ ਕਮਿਊਨਿਟੀ ਦੇ ਵਿੱਚੋਂ ਅਤੇ ਇਹ ਬੰਦਾ ਆਇਆ ਅਤੇ ਇਹਨੇ ਕਿਹਾ ਠੀਕ ਹੈ ਲੈਂਡ ਲੀਜ਼ 'ਤੇ ਲੈ ਲਈ ਉਹਨਾਂ ਨੇ ਚਾਰੇ ਜਣੇ ਆਪਣਾ ਕਹਿੰਦੇ ਖੇਤੀ ਕਰਾਂਗੇ ਨਾਓ ਦੇ ਆਰ ਬ੍ਰੇਨ ਸਟੋਰਮਿੰਗ ਸੋ ਵਟ ਸ਼ੁੱਡ ਵੀ ਐਕਚੁਲੀ ਸੋ ਓਵਰ ਹੇਅਰ ਵਟ ਸ਼ੁੱਡ ਵੀ ਪਲਾਂਟ ਓਵਰ ਹੇਅਰ ਇਨ ਦਿਸ ਲੈਂਡ ਇਹਦੇ ਉੱਤੇ ਡਿਬੇਟ ਚੱਲ ਰਹੀ ਉਹ ਸਿੱਖ ਜਿਹੜਾ ਪੰਜਾਬ ਤੋਂ ਆਇਆ ਸੀਗਾ ਉਹ ਕਹਿੰਦਾ ਵੀ ਮੈਂ ਪੂਰੀ ਜਾਣਕਾਰੀ ਲੈ ਲਈ ਹੈ I got the whole information. This land is very fit to actually grow the kanak. ਉਹ ਕਹਿੰਦਾ ਕਣਕ ਲਈ ਬਹੁਤ ਵਧੀਆ ਜ਼ਮੀਨ ਆ ਮੈਂ ਸਾਰੀ ਇਨਫੋਰਮੇਸ਼ਨ ਗੈਦਰ ਕਰ ਲਈ ਹੈ ਆਪਾਂ ਕਣਕ ਬੀਜਾਂਗੇ ਉਹ ਜਿਹੜਾ ਨਾਲ ਵਾਲਾ ਸੀਗਾ ਐਮ ਪੀ ਤੋਂ ਆਇਆ ਬੰਦਾ ਉਹ ਕਹਿੰਦੇ ਨਹੀਂ ਨਹੀਂ ਸਰਦਾਰ ਜੀ ਬਾਤ ਸੁਣੋ ਆਪ ਆਪਣੀ ਮਰਜ਼ੀ ਨਹੀਂ ਕਰ ਸਕਦੇ ਮੁਝੇ ਵੀ ਜਾਣਕਾਰੀ ਆ ਮੈਨੇ ਵੀ ਸਟੱਡੀ ਕੀ ਆ ਵਹਾਂ ਪੇ ਬਹੁਤ ਅੱਛੀ ਸੀ ਔਰ ਇਸਕੇ ਅੰਦਰ ਗੇਹੂੰ ਬਹੁਤ ਅੱਛੀ ਹੋਗੀ ਸੋ ਹਮ ਯਹਾਂ ਪੇ ਗੇਹੂੰ ਬੋਏਂਗੇ ਹੁਣ ਹੈਗੀ ਤਾਂ ਕਹਾਣੀ ਨੁਮਾ ਬਾਤ ਆ ਬਟ ਲੈਟਸ ਐਕਚੁਲੀ get the main idea what baba ji saying here and as a human what we are missing even by reciting this bani or by having this bani from last 500 years still we are stuck in some kind of our own kind of you can say mindset asi usse khas karke india da te kalyan ho jan chahida si this bani ji paras eh te paras ya paras nu chhu ke utthe te sara kuch khatam ho jana chahida si par hoya ki aapan dekh rahe ho utthe ਬਲਕਿ ਇਸ ਬਾਣੀ ਦੇ ਇੱਕ ਅਜੀਬ ਤਰ੍ਹਾਂ ਦੀ ਹਾਲਤ ਬਣ ਗਈ ਬਾਣੀ ਦੀ ਬਿਦ ਵੀ ਕਰਦੇ ਹੋ ਪੱਤਰੇ ਪਾੜਦੇ ਹੋ ਇਸ ਤਰੀਕੇ ਉਹੀ ਨੋਨ ਸੈਂਸ ਜਿਹੜੀ ਹੈਗੀ ਥਿੰਕਿੰਗ ਰਹੀ ਹੈ ਸਾਰੇ ਬਾਰੇ ਲਿਟਰਸੀ ਦੇ ਲੈਵਲ 'ਤੇ ਆਪਣੇ ਆਪ ਨੂੰ ਇੰਪਰੂਵ ਕਰਨ ਦੀ ਗੱਲ ਨਹੀਂ ਆਈ ਖੈਰੀ ਬੇਨਤੀ ਕਰ ਰਿਹਾ ਸੀਗਾ ਥਰਡ ਵਨ ਵਾਜ਼ ਐਕਚੁਲੀ ਅਰਬੀ ਦੈਟ ਪਰਸਨ ਵਾਜ਼ ਸੇਇੰਗ ਨੋ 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 ਯੂ ਗਾਇਜ਼ ਕੈਨ ਨੋਟ ਐਕਚੁਲੀ ਪਲਾਂਟ ਓਵਰ ਹੇਅਰ ਵਿਦ ਯੂਰ ਓਨ ਐਕਚੁਲੀ ਕਾਇੰਡ ਆਫ ਆਈਡੀਆਸ ਆਈ ਨੋ ਦਿਸ ਲੈਂਡ ਇਜ਼ ਵੈਰੀ ਸੂਟੇਬਲ ਫਾਰ ਗੰਧਮ ਗੰਧਮ ਅਰਬੀ ਦੇ ਵਿੱਚ ਕਣਕ ਨੂੰ ਕਹਿੰਦੇ ਆ ਗੋਰਾ ਕਹਿੰਦਾ ਯੂ ਨੋ ਤੁਸੀਂ ਸਾਰੇ ਬਾਹਰੋਂ ਆਏ ਬੰਦੇ ਹੋ ਤੁਹਾਨੂੰ ਬਹੁਤਾ ਪਤਾ ਨਹੀਂ ਹੈਗਾ ਦਿਸ ਲੈਂਡ ਇਜ਼ ਵੈਰੀ ਸੂਟੇਬਲ ਐਂਡ ਆਲਸੋ ਸੀਜ਼ਨ ਫਾਰ ਵੀਟ ਸੋ ਵੀ ਗੋਨਾ ਗਰੋ ਵੀਟ ਓਵਰ ਉਹ ਲੜ ਪਏ ਜਾ ਰਹੇ ਜਣੇ ਕੋਈ ਸਿਆਣਾ ਬੰਦਾ ਕੋਲ ਦੀ ਲੰਘਿਆ ਉਹ ਕਹਿੰਦਾ ਕੀ ਹੋਇਆ ਕਹਿਣ ਲੱਗੇ ਲੈਂਡ ਲੀਜ਼ 'ਤੇ ਲਈ ਸੀ ਆਪਾਂ ਰਲ ਕੇ ਫਸਲ ਬੀਜਣੀ ਸੀ ਅਤੇ ਸਾਡਾ ਤਾਂ ਬੀਜਤੀ ਰੌਲਾ ਪੈ ਗਿਆ ਸਾਡਾ ਬੀਜਤੀ ਰੌਲਾ ਪਿਆ ਐਜ਼ ਅ ਹਿਊਮਨ ਬੀਇੰਗ ਵੀ ਆਰ ਆਲ ਐਕਚੁਅਲੀ ਸਟਰਗਲਿੰਗ ਓਵਰ ਹੇਅਰ ਜਸਟ ਰੱਬ ਨੂੰ ਆਹ ਕਹਿਣਾ ਆਹ ਨਹੀਂ ਕਹਿਣਾ ਇਸ ਤਰ੍ਹਾਂ ਆਹਦਾ ਰੱਬ ਹੋਰ ਇਹਦਾ ਰੱਬ ਹੋਰ ਇਹਦੇ 'ਤੇ ਲੜੀ ਜਾਂਦੇ ਹਾਂ ਕੋਈ ਸਿਆਣਾ ਬੰਦਾ ਸੀਗਾ ਉਹ ਕਹਿੰਦਾ ਡੋਂਟ ਵਰੀ ਜੋ ਤੁਸੀਂ ਬੀਜਣਾ ਚਾਹੁੰਦੇ ਹੋ ਨਾ ਆਪ ਆਪਣੇ ਘਰੋਂ ਜਾ ਕੇ ਉਹ ਲੈ ਕੇ ਆਓ ਬ੍ਰਿੰਗ ਵਟ ਐਵਰ ਯੂ ਵਾਂਟ ਟੂ ਐਕਚੁਲੀ ਪਲਾਂਟ ਓਵਰ ਹੇਅਰ ਲੈਟਸ ਬ੍ਰਿੰਗ ਦੈਟ ਵਨ ਜਦੋਂ ਸਾਰੇ ਲੈ ਕੇ ਆਏ ਕਹਿੰਦੇ ਕੈਨ ਯੂ ਸ਼ੋ ਈਚ ਅਦਰ ਵਟ ਇਜ਼ ਦੈਟ ਵੈਨ ਦੇ ਟਰਾਈ ਟੂ ਸ਼ੋ ਈਚ ਅਦਰ ਦੈਨ ਦੇ ਫਾਈਂਡ ਆਊਟ ਓ ਮਾਈ ਗੁੱਡਨੈਸ ਸੇਮ ਥਿੰਗ ਯੈਸ ਇੱਕ ਓਅੰਕਾਰ ਵੀ ਆਰ ਆਲ ਕਮਿੰਗ ਫਰੋਮ ਦੈਟ ਵਨ who has created us, who has created everything, and that one is Oankar. Again, I will repeat, actually there are three sounds in this one word, Oankar. O mean, when we say, without gap. Matlab, avith kya janda Punjabi dech, avith. Bina vith to, Rab ji, without any gap, Rab ji's presence we can enjoy, we can actually see, and it's happening. In that way we can understand. Avith. ਵਿਦਆਊਟ ਗੈਪ ਅੱਛਾ ਕਈ ਵਾਰੀ ਇਗਜ਼ਾਮਪਲ ਕੀਤੀਆਂ ਜਾਂਦੀਆਂ ਨੇ ਅੱਛਾ ਵਿਦਆਊਟ ਗੈਪ ਕੀ ਹੋਏਗਾ ਆਪਾਂ ਨਾ ਬਿਲਡਿੰਗ ਦੇ ਅੰਦਰ ਬੈਠੇ ਹਾਂ ਇੱਥੇ ਵੀ ਹਵਾ ਹੈਗੀ ਹੈ ਬਿਲਡਿੰਗ ਦੇ ਬਾਹਰ ਵੀ ਹਵਾ ਹੈਗੀ ਹੈ ਵਾਲਸ ਕੈਨ ਨੋਟ ਕ੍ਰੀਏਟ ਐਨੀ ਗੈਪ ਦੈਟ ਏਅਰ ਐਟ ਆਲ ਸੋ ਇਨ ਏ ਵੇ ਦਿਸ ਇਜ਼ ਇਹਦੀ ਪ੍ਰੈਜੈਂਸ ਜਿਹੜੀ ਹੈ ਇਸ ਤਰੀਕੇ ਰੱਬ ਦੀ ਪ੍ਰੈਜੈਂਸ ਆ ਫਿਰ ਸਮਨ ਕੈਨ ਆਰਗੂ ਔਨ ਦੈਟ ਤਿੰਨ ਭਾਈ ਸਾਹਿਬ ਦੈਨ ਹਵਾ ਇਜ਼ ਰੱਬ ਨੋ ਹਵਾ ਇਜ਼ ਵਿਦਆਊਟ ਗੈਪ ਇੱਕ ਜੇਲ੍ਹ ਵਿੱਚ ਬੰਦਾ ਕੈਦੀ ਹੈ ਉਹਨੂੰ ਵੀ ਆ ਰਹੀ ਹਵਾ ਇੱਕ ਹਸਪਤਾਲ ਦੇ ਵਿੱਚ ਮਰੀਜ਼ ਆ ਉਸਨੂੰ ਵੀ ਹਵਾ ਮਿਲ ਰਹੀ ਹੈਗੀ ਹੈ ਦੈਟ ਆਲਸੋ ਹੈਵ ਐਕਚੁਲੀ ਸਮ ਸੋਰਟ ਆਫ ਯੂ ਕੈਨ ਸੇ ਆਕਸੀਜਨ ਔਰ ਸਮ ਸੋਰਟ ਆਫ ਏਅਰ ਓਵਰ ਦੇਅਰ ਕਿਤੇ ਵੀ ਕੋਈ ਬੰਦਾ ਹੈਗਾ ਸਭ ਜਗ੍ਹਾ 'ਤੇ ਹਵਾ ਆ ਰਹੀ ਹੈ ਪਰ ਹਵਾ ਦੀ ਇੱਕ ਪ੍ਰੋਬਲਮ ਹੈ ਅਦਰ ਅਦਰਵਾਈਜ਼ ਤਾਂ ਹਵਾ ਰੱਬ ਹੁੰਦੀ ਹਵਾ ਇੱਕ ਤਾਂ ਇੱਕ ਸਰਟਨ ਏਰੀਏ ਦੇ ਵਿੱਚ ਆ ਐਂਡ ਸੈਕਿੰਡ ਥਿੰਗ ਹਵਾ ਦੀ ਇੱਕ ਸਮੱਸਿਆ ਇਹ ਹੈਗੀ ਹੈ ਕਿਤੇ ਵੱਧ ਆ ਕਿਤੇ ਘੱਟ ਆ ਕਿਤੇ ਬਹੁਤ ਜ਼ਿਆਦਾ ਆ ਕਿਤੇ ਬਿਲਕੁਲ ਨਹੀਂ ਹੈਗੀ ਕਿਤੇ ਥੋੜ੍ਹੀ ਘੱਟ ਆ ਇਹਦਾ ਮਤਲਬ ਹਵਾ ਦੀ ਗੱਲ ਨਹੀਂ ਹੋ ਰਹੀ ਰੱਬ ਇਸ ਤੋਂ ਬਿਯੋਂਡ ਆ ਫਿਰ ਉਹ ਕੀ ਹੈ ਉਹਨੂੰ ਕਿਹਾ ਗਿਆ ਓ ਵਿਦਆਊਟ ਗੈਪ ਯਾਨੀ ਕਿ ਅਵਿਥ ਅੰ ਇੱਕ ਰਸ ਐਕੂਰੇਟ ਇੱਕੋ ਜਿਹਾ
ਨਾ ਵਧਿਆ ਨਾ ਘਟਿਆ। ਹੁਣ ਮੈਂ ਇਸਨੂੰ ਰਿਲੀਜੀਅਸ ਆਈਡੀਓਲੋਜੀ 'ਚ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰਦੇ ਹਾਂ ਆਪਾਂ। ਇੱਥੇ ਜਿਵੇਂ ਅੱਜ ਸਾਡੇ 3 ਜੂਨ ਚੱਲ ਰਹੀ ਹੈ ਅਤੇ ਅਸੀਂ 40 ਸਾਲ ਪਹਿਲਾਂ 1984 'ਚ ਜੋ ਘੱਲੂਘਾਰਾ ਹੋਇਆ ਉਹਨੂੰ ਯਾਦ ਕਰ ਰਹੇ ਹਾਂ। ਦਰਬਾਰ ਸਾਹਿਬ ਦੀ ਇਮਾਰਤ 'ਤੇ ਤੋਪਾਂ ਟੈਂਕਾਂ ਨਾਲ ਅਟੈਕ ਹੋਇਆ, ਸਾਰਾ ਕੁਝ ਅਸੀਂ ਦੇਖਿਆ। ਇਹਦੇ ਬਾਬਤ ਤੁਸੀਂ ਆਪਣੇ ਕਿਸੇ ਬੰਦੇ ਨੂੰ ਜੇ ਨਾਮ ਹੀ ਪੜ੍ਹੋਗੇ, ਇੰਟਰਨੈਸ਼ਨਲ ਰਾਈਟਰਸ ਨੂੰ ਪੜ੍ਹੋ, ਇੰਡੀਆ ਦੇ ਜਿਹੜੇ ਬੰਦੇ ਥੋੜ੍ਹੇ ਸੈਂਸੀਬਲ ਨੇ ਉਹਨਾਂ ਨੂੰ ਪੜ੍ਹੋ, ਦੈਨ ਯੂ ਕੈਨ ਈਜ਼ੀਲੀ ਫਾਈਂਡ ਆਊਟ ਐਕਚੁਲੀ ਕੀ ਹੋਇਆ, ਕੀਤਾ ਕੀ ਉੱਥੋਂ ਦੀ ਡਰਟੀ ਪੋਲੀਟਿਕਸ ਨੇ, ਡਰਟੀ ਮਾਇੰਡ ਸੈੱਟ ਨੇ, ਅਤੇ ਉਹ ਐਲੀਟ ਜਿਹਦੇ ਕੋਲ ਪਾਵਰ ਟ੍ਰਾਂਸਫਰ ਦੇ ਨਾਲ ਪਾਵਰ ਪਹੁੰਚ ਗਈ, ਐਂਡ ਦੇ ਵਰ ਪਲੇਇੰਗ ਸਮ ਸੋਰਟ ਆਫ ਡਰਟੀ ਟ੍ਰਿਕਸ ਟੂ ਬੀ ਇਨ ਪਾਵਰ, ਐਂਡ ਫਾਰ ਦੈਟ ਦੇ ਟਾਰਗੇਟ ਵੈਰੀ ਯੂ ਕੈਨ ਸੇ ਵਲਨਰੇਬਲ ਕਮਿਊਨਿਟੀ ਵਿਚ ਵਾਜ ਵਿਜ਼ੀਬਲ ਮਿਨੋਰਿਟੀ ਓਵਰ ਦੇਅਰ, ਐਂਡ ਵੈਰੀ ਯੂ ਕੈਨ ਸੇ ਵੋਕਲ ਐਂਡ ਹੂ ਆਰ ਫਾਈਟਿੰਗ ਫਾਰ ਐਕਸਟਰਾ ਰਾਈਟਸ ਗੈਟ ਫਰੋਮ ਐਕਚੁਲੀ ਫੈਡਰਲ ਗੌਰਮੈਂਟ, ਐਂਡ ਹੂ ਆਰ ਫਾਈਟਿੰਗ ਫਾਰ ਦੇਅਰ ਓਨ ਯੂ ਕੈਨ ਸੇ ਕਾਇੰਡ ਆਫ ਜਿਹੜਾ ਓਪਰੈਸ਼ਨ ਕੀਤਾ ਜਾ ਰਿਹਾ ਸੀ ਉਹਦੇ ਬਾਬਤ, ਅਤੇ ਉਹ ਅੱਜ ਵੀ ਹੋ ਰਿਹਾ। ਫਾਰਮਰ ਪ੍ਰੋਟੈਸਟ ਯੂ ਆਰ ਵਿਟਨੈਸਿੰਗ ਫਰੋਮ ਲਾਸਟ ਫਿਊ ਈਅਰਸ, ਉਹ ਤਾਂ ਹੋਇਆ ਇੰਟਰਨੈਸ਼ਨਲ ਹਾਈਲਾਈਟ ਬਣ ਗਈ, ਤਾਂ ਕਰਕੇ ਲੋਕਾਂ ਨੂੰ ਪਤਾ ਲੱਗ ਗਿਆ। ਅਦਰਵਾਈਜ਼ ਤੁਸੀਂ ਚਲੇ ਜਾਓ, ਇੱਕ ਤੋਂ ਬਾਅਦ ਇੱਕ ਮੂਵਮੈਂਟਸ ਲਗਾਤਾਰ ਚੱਲਦੀਆਂ ਰਹੀਆਂ ਉੱਥੇ, ਅਤੇ ਚੱਲਦੀਆਂ ਰਹਿਣਗੀਆਂ, ਕਿਉਂਕਿ ਜਿਹੜਾ ਸਿਸਟਮ ਆ ਉਹ ਬੜਾ ਇੰਪਾਰਸ਼ਲ ਅਤੇ ਉਸ ਤਰੀਕੇ ਨਾਲ ਉਹ ਉਸ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ। ਉਹਦੇ 'ਚ ਜਿਹੜੀ ਹੈਗੀ ਬੜੇ ਆਪ ਆਪਣੇ ਜਿਹੜੀਆਂ ਨੇ ਉਹ ਐਲੀਟ ਚਲਾ ਰਿਹਾ ਸਭ ਢੰਗ ਦੇ ਨਾਲ। ਖੈਰ, ਉਹਨਾਂ ਦਰਬਾਰ ਸਾਹਿਬ ਦੇ ਸ਼ਹੀਦਾਂ ਨੂੰ ਅਸੀਂ ਯਾਦ ਕਰਦੇ, ਉਹਨਾਂ ਨੂੰ ਨਮਨ ਕਰਦੇ। ਜਿਹੜੀ ਮੈਂ ਬੇਨਤੀ ਕਰਨ ਲੱਗਾ ਸੀ, ਓ ਅੰਕਾਰ ਬੀ ਵਿਦ ਮੀ ਜਸਟ ਲਿਟਲ ਬਿਟ, ਵਿਦਆਊਟ ਗੈਪ ਅਵਿਥ ਦੈਨ ਇਕਰਸ ਐਕੂਰੇਟ। ਲੋਕਾਂ ਨੇ ਧਾਰਮਿਕ ਬਲੀਵ ਵਿੱਚ ਲਿਆਂਦਾ ਵੀ ਯੈਸ ਗੋਡ ਇਜ਼ ਐਵਰੀਵੇਅਰ, ਬਟ ਦੇਰ ਆਰ ਫਿਊ ਪਲੇਸਿਸ ਵੇਅਰ ਗੋਡ ਇਜ਼ ਮੋਰ ਐਂਡ ਦੇਰ ਆਰ ਫਿਊ ਪਲੇਸਿਸ ਵੇਅਰ ਗੋਡ ਇਜ਼ ਲੈਸ, ਐਂਡ ਵੇਅਰ ਐਕਚੁਲੀ ਦੇ ਆਰ ਕਲੇਮਿੰਗ ਦੀਜ਼ ਪਲੇਸਿਸ ਆਰ ਮੋਰ ਕਾਇੰਡ ਆਫ ਗੋਡਲੀ ਪਲੇਸਿਸ, ਦੇ ਕੈਨ ਸੇ ਦੇਅਰ ਓਨ ਰਿਲੀਜੀਅਸ ਸ਼ਰਾਈਨਸ ਸੱਚ ਐਸ। ਕਿਸੇ ਨੇ ਕਿਹਾ ਰੱਬ ਹੈ ਤਾਂ ਸਾਰੀਆਂ ਜਗ੍ਹਾ 'ਤੇ, ਪਰ ਨਾ ਮੱਕੇ 'ਚ ਜ਼ਿਆਦਾ ਆ। ਉਹ ਕਹਿੰਦੇ ਨਹੀਂ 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 ਗਲਤ ਹੈ, ਕਾਸ਼ੀ 'ਚ ਜ਼ਿਆਦਾ ਆ, ਇੱਥੇ ਘੱਟ ਹੈ। ਸਾਡਾ ਕੋਈ ਬੰਦਾ ਹੋਇਆ ਕਹਿੰਦੇ ਨਹੀਂ ਨਹੀਂ ਸਾਡੇ ਉਸ ਦਰਬਾਰ ਸਾਹਿਬ ਦੇ ਵਿੱਚ ਜ਼ਿਆਦਾ ਆ। ਇਸ ਤਰੀਕੇ ਨਾਲ ਅਸੀਂ ਬਿਲੀਵ ਕਰਦੇ, ਇੱਥੋਂ ਫਿਰ ਅਸੀਂ ਆਪਣੀ ਇੱਕ ਰਿਲੀਜੀਅਸ ਲੈਵਲ 'ਤੇ ਆਪਣੀ ਸੈਟਿਸਫੈਕਸ਼ਨ ਲੈ ਕੇ ਆਉਂਦੇ। ਬਾਬਾ ਜੀ ਕਹਿੰਦੇ ਅਵਿਥ ਅੰਗ ਇੱਕੋ ਜਿਹਾ ਐਕੂਰੇਟ। ਗਿਆਨੀ ਮਸਕੀਨ ਜੀ ਦੀ ਤੁਸੀਂ ਇੱਕ ਵਰਲਡ ਫੇਮਸ ਬਾਤ ਸੁਣੀ ਹੋਣੀ, ਹੁਣ ਮੈਂ ਕੋਟ ਕਰ ਦਿੰਦਾ ਐਜ਼ ਇਟ ਇਜ਼। ਉਹ ਕਹਿੰਦੇ ਹੁੰਦੇ ਸੀ ਕਈ ਵਾਰੀ ਅਸੀਂ ਨਾ ਕਿਸੇ ਨਾਲ ਗੱਲ ਕਰਦੇ ਹਾਂ ਇਹ ਸੋਚਣ ਤੋਂ ਬਿਨਾਂ ਕਿ ਇਸ ਗੱਲ ਦਾ ਕੋਈ ਮਤਲਬ ਵੀ ਬਣਦਾ ਕਿ ਨਹੀਂ ਬਣਦਾ, ਸੱਚ ਐਜ਼ ਵੀ ਆਰ ਸਿਟਿੰਗ ਇਨ ਗੁਰਦੁਆਰਾ ਸਾਹਿਬ ਐਂਡ ਸਮਵਨ ਇਜ਼ ਐਕਚੁਲੀ ਸੁਜੈਸਟਿੰਗ ਦੈਟ, ਉਹ ਬੰਦੇ ਆ ਤੂੰ ਗੁਰਦੁਆਰਾ ਸਾਹਿਬ ਬੈਠਾ ਆ, ਹੁਣ ਇੱਥੇ ਝੂਠ ਨਾ ਬੋਲੀ, ਸੱਚ ਬੋਲੀ। ਉਹ ਕਹਿੰਦਾ ਓਕੇ ਦੈਟਸ ਗੁੱਡ ਥਿੰਗ, ਬੜੀ ਵਧੀਆ ਗੱਲ ਕਹੀ ਤੁਸੀਂ। ਪਰ ਮੈਂ ਉਹਨੂੰ ਸਵਾਲ ਇਹ ਪੁੱਛਦਾ ਹਾਂ ਕਿ ਜੇ ਗੁਰਦੁਆਰੇ ਤੋਂ ਬਾਹਰ ਜਾ ਕੇ ਬੈਠੀਏ ਉੱਥੇ ਝੂਠ ਬੋਲ ਸਕਦੇ ਹਾਂ? ਕੈਨ ਵੀ ਲਾਈ ਓਵਰ ਦੇਅਰ? ਹਾਊ ਕਮ ਇਫ ਵੀ ਆਰ ਸੇਇੰਗ ਓਮਨੀ ਪ੍ਰੈਜੈਂਟ, ਦੈਟ ਇਜ਼ ਦਾ ਐਪਰੋਪ੍ਰੀਏਟ ਵਰਡ, ਓਮਨੀ ਪ੍ਰੈਜੈਂਟ, ਜਿਹੜਾ ਚਾਰ ਛਪੇਰੇ ਮੌਜੂਦ ਆ ਉਸ ਰੂਪ ਦੇ ਵਿੱਚ, ਅਸੀਂ ਉਸਨੂੰ ਕਿਵੇਂ ਇਗਨੋਰ ਕਰ ਸਕਦੇ ਹਾਂ? ਬਾਬਾ ਜੀ ਨੇ ਇਹ ਕਿਹਾ ਓਅੰਕਾਰ ਓ ਅੰਗ ਅਵਿਥ ਇਕਰਸ। ਮੈਂ ਉਹਦੇ ਨਾਲ ਜਦੋਂ ਸਲਾਈਡ ਸ਼ੋਅ 'ਤੇ ਆਪਾਂ ਗੱਲ ਕਰਾਂਗੇ ਫਿਰ ਆਪਾਂ ਉਹਨੂੰ ਡੀਪਲੀ ਅੰਡਰਸਟੈਂਡ ਕਰਾਂਗੇ। ਬਟ ਨੈਕਸਟ ਐਕਚੁਲੀ ਵਰਡ ਇਜ਼ ਕਾਰ। ਆਪਾਂ ਜੇ ਕਿਸੇ ਨੇ ਪੰਜਾਬੀ ਜ਼ਬਾਨ ਦੇ ਵਿੱਚ ਨਾ ਪੰਜਾਬੀ ਲੈਂਗੁਏਜ ਦੇ ਵਿੱਚ ਈਵਨ ਸਮਵਨ ਹੈਜ਼ ਮਾਸਟਰ ਇਨ ਪੰਜਾਬੀ ਲੈਂਗੁਏਜ ਐਂਡ ਦੈਟ ਇੰਡੀਵਿਜੁਅਲ ਡਿਡਨਟ ਗੈਟ ਐਨੀ ਐਕਸਪੋਜ਼ਰ ਆਫ ਗੁਰਬਾਣੀ ਔਰ ਗੁਰਬਾਣੀ ਸੰਥਿਆ, ਦੈਟ ਇੰਡੀਵਿਜੁਅਲ ਇਨ ਕੈਨ ਨੋਟ ਰੀਡ ਔਰ ਰਿਸਾਈਟ ਗੁਰਬਾਣੀ ਪ੍ਰੋਪਰਲੀ। ਵਾਈ? ਬਿਕੋਜ਼ ਵੀ ਨੀਡ ਪ੍ਰੋਪਰ ਸੰਥਿਆ, ਪ੍ਰੋਪਰ ਐਜੂਕੇਸ਼ਨ ਟੂ ਰੀਡ ਐਂਡ ਰਿਸਾਈਟ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਉਹਦੇ 2 ਰੀਜ਼ਨ ਨੇ। ਇੱਕ ਰੀਜ਼ਨ ਤਾਂ ਇਹ ਹੈਗਾ ਕਿ ਵੈਨ ਦ ਬ੍ਰਿਟਿਸ਼ਰਸ ਕੇਮ ਇਨ ਇੰਡੀਆ ਦੇ ਚੇਂਜ ਆਵਰ ਹੋਲ ਲੈਂਗੁਏਜ ਸਕ੍ਰਿਪਟ, ਦੇ ਚੇਂਜ ਕੰਪਲੀਟਲੀ ਲੈਂਗੁਏਜ ਸਕ੍ਰਿਪਟ, ਦੇ ਹਾਇਰਡ ਦੇਅਰ ਓਨ ਪੀਪਲ, ਫਿਊ ਆਫ ਦੈਮ ਆਈ ਕੈਨ ਮੈਂਸ਼ਨ ਓਵਰ ਹੇਅਰ, ਵਨ ਵਾਜ਼ ਬੂਟੇ ਸ਼ਾਹ ਮੌਲਵੀ, ਦੇ ਐਕਚੁਲੀ ਸਪੈਂਡ ਏ ਲੋਟ ਆਫ ਮਨੀ ਇਨ ਲੁਧਿਆਣਾ, ਦੇ ਸਟਾਰਟਿਡ ਨਿਊ ਪ੍ਰਿੰਟਿੰਗ ਪ੍ਰੈਸ ਓਵਰ ਦੇਅਰ, ਦੇ ਹਾਇਰਡ ਨਿਊ ਐਕਚੁਲੀ ਪੀਪਲ ਹੂ ਵਰ ਕ੍ਰੀਏਟਿੰਗ ਯੂ ਕੈਨ ਸੇ ਨਿਊ ਰੂਲਸ ਫਾਰ ਪੰਜਾਬੀ ਰਾਈਟਿੰਗ ਸਕ੍ਰਿਪਟ, ਆਲ ਦੈਟ ਐਂਡ ਵਟ ਐਵਰ ਵੀ ਰੀਡਿੰਗ ਟੂਡੇ ਵਿਚ ਵੀ ਕਾਲਡ, ਅੱਜ ਦੀ ਅਸੀਂ ਜਿਹੜੀ ਪੰਜਾਬੀ ਪੜ੍ਹਦੇ ਹਾਂ ਮਾਡਰਨ ਪੰਜਾਬੀ ਜਿਹਨੂੰ ਕਹਿੰਦੇ ਹਾਂ, ਉਹ ਤਾਂ ਸਾਡੀ ਟ੍ਰੈਡੀਸ਼ਨਲ ਪੰਜਾਬੀ ਟੋਟਲੀ ਡਿਫਰੈਂਟ ਹੋ ਗਈਆਂ, ਕਿਉਂਕਿ ਉਹਨਾਂ ਨੇ ਇੱਕ ਕੰਪਲੀਟਲੀ ਖਾਈ ਕ੍ਰੀਏਟ ਕਰ ਦਿੱਤੀ। ਉਹਦੇ ਕਰਕੇ ਆਪਾਂ ਭਾਵੇਂ ਮਾਸਟਰਸ ਵੀ ਕਰਕੇ ਆ ਜਾਈਏ ਪੰਜਾਬੀ ਜ਼ਬਾਨ ਦੇ ਵਿੱਚ, ਜੇ ਸਾਨੂੰ ਗੁਰਬਾਣੀ ਦੀ ਸੰਥਿਆ ਨਹੀਂ ਹੈਗੀ ਤਾਂ ਅਸੀਂ ਉਸ ਨੂੰ ਅੰਡਰਸਟੈਂਡਿੰਗ ਪੜ੍ਹ ਹੀ ਨਹੀਂ ਸਕਦੇ ਪ੍ਰੋਪਰ। ਜਿਵੇਂ ਆ ਜੇ ਕਿਸੇ ਨੇ ਸਿਰਫ ਪੰਜਾਬੀ ਪੜ੍ਹੀ ਹੈ ਤਾਂ ਉਸ ਇਹ ਵਰਡ ਨੂੰ ਪੜ੍ਹੇ ਪਤਾ ਕਿਵੇਂ ਪੜ੍ਹੇਗਾ? ਇੱਕ ਓ ਦੈਟਸ ਇਟ,
ਵੱਧ ਤੋਂ ਵੱਧ ਜਿਹਨੂੰ ਥੋੜ੍ਹੀ ਜ਼ਿਆਦਾ ਸੈਂਸ ਸਮਝ ਹੈਗੀ ਅਤੇ ਪੜ੍ਹ ਦੇਗਾ ਕਾਰ, ਦੈਟ ਵਰਡ ਦਾ ਲਾਸਟ ਜਿਹੜਾ ਇਸ ਤਰੀਕੇ ਨਾਲ ਲਿਖਿਆ ਨਾ ਉਹ ਕਾਰ ਆ। ਇਹ ਕਾਰ ਦਾ ਮਤਲਬ ਕੰਟੀਨਿਊਮ ਹੁੰਦਾ, ਲਗਾਤਾਰ। ਰੱਬ ਜੀ ਅਵਿਥ ਇੱਕ ਰਸ ਲਗਾਤਾਰਤਾ ਨਾਲ ਵਿਆਪ ਰਿਹਾ ਹੈ, ਵਿਦਆਊਟ ਗੈਪ, ਐਕੂਰੇਟਲੀ ਐਂਡ ਇਨ ਏ ਕੰਟੀਨਿਊਮ। ਦੈਟ ਆਲ ਮਾਈਟੀ ਇਜ਼ ਪ੍ਰੈਜੈਂਸ, ਆਲ ਮਾਈਟੀ ਇਜ਼ ਪ੍ਰੈਜੈਂਸ ਇਜ਼ ਹੈਪਨਿੰਗ ਓਵਰ ਹੇਅਰ ਇਨ ਆਵਰ ਸਰਾਊਂਡਿੰਗਸ, ਇਨ ਆਵਰ ਐਕਚੁਅਲੀ ਯੂ ਕੈਨ ਸੇ ਇਨ ਆਵਰ ਸੈਲਸ। ਸੋ ਬਾਬਾ ਜੀ ਸਿੰਘ ਦਿਸ, ਇਹ ਓਅੰਕਾਰ ਦੀ ਅੰਡਰਸਟੈਂਡਿੰਗ ਇਸ ਰੂਪ ਦੇ ਵਿੱਚ ਆ। ਇਸ ਨੂੰ ਜਿਵੇਂ ਜਿਵੇਂ ਤੁਸੀਂ ਜ਼ਿਆਦਾ ਰਿਸਾਈਟ ਕਰੋਗੇ, ਤੁਸੀਂ ਇਹਨੂੰ ਡੀਪਲੀ ਅੰਡਰਸਟੈਂਡ ਕਰੋਗੇ, ਆਪਣੇ ਅੰਦਰ ਬਿਲਡ ਕਰੋਗੇ, ਤੁਹਾਡੀ ਸੋਚ ਦਾ ਇੱਕ ਲੈਵਲ ਚੇਂਜ ਹੋਏਗਾ। ਦੈਟ ਜਿਹੜਾ ਅੱਜ ਅਸੀਂ ਸਿੱਖੀ ਦੀ ਬਹੁਤ ਐਕਸਰਸਾਈਜ਼ ਕਰਦੇ ਹਾਂ, ਵੈਰੀ ਵਨ ਐਕਚੁਅਲੀ ਯੂ ਕੈਨ ਸੇ ਵੈਰੀ ਗਲੋਰੀਫੁਲ ਐਕਸਰਸਾਈਜ਼ ਵੀ ਡੂਇੰਗ ਆਲ ਓਵਰ ਦਾ ਵਰਲਡ, ਦੈਟ ਇਜ਼ ਲੰਗਰ। ਕੋਵਿਡ ਟਾਈਮ ਦੇ ਵਿੱਚ ਇੰਨੀਆਂ ਕਮਿਊਨਿਟੀਜ਼ ਨੇ, ਰਿਚ ਤੋਂ ਰਿਚ ਕਮਿਊਨਿਟੀਜ਼ ਪਈਆਂ ਨੇ ਦੁਨੀਆਂ ਦੇ ਵਿੱਚ, ਪਰ ਯੂ ਨੋ ਤੁਹਾਡੀ ਪ੍ਰੇਜ਼ ਹੋ ਰਹੀ ਸੀ, ਨਿਊਜ਼ੀਲੈਂਡ, ਆਸਟ੍ਰੇਲੀਆ, ਯੂ ਨੇਮ ਇਟ। ਕਾਹਦੇ ਕਰਕੇ? ਲੰਗਰ। ਬਿਕੋਜ਼ ਉਹਦਾ ਰੀਜ਼ਨ ਕੀ ਹੈ? ਇਹ ਸਸੀ ਅਤੇ ਇਹ ਆਪਾਂ ਸਿੱਖੀ ਦੀ ਸੁਰਤ ਵਿੱਚੋਂ, ਇਟਸ ਨੋਟ ਹੈਪਨਿੰਗ ਇਨ ਆਵਰ ਫਰੋਮ ਆਵਰ ਸਪਿਰਿਟ, ਇਟਸ ਹੈਪਨਿੰਗ ਫਰੋਮ ਆਵਰ ਟ੍ਰੈਡੀਸ਼ਨਸ, ਵੀ ਆਰ ਫੋਲੋਇੰਗ ਇਟ, ਐਂਡ ਦੈਟਸ ਆਲਸੋ ਗੁੱਡ ਥਿੰਗ। ਬਟ ਸਪੋਜ਼ ਇਫ ਇਟਸ ਹੈਪਨਿੰਗ ਫਰੋਮ ਆਵਰ ਸਪਿਰਿਟ, ਦੈਨ ਯੂ ਆਰ ਟੋਟਲੀ ਡਿਵਾਈਨ ਪੀਪਲ। ਇਹ ਜਿਹੜੀ ਸਪਿਰਿਟ ਦੇ ਵਿੱਚ ਚੀਜ਼ ਆਵੇਗੀ, ਇਹ ਆਵੇਗੀ ਬਿਲਕੁਲ ਡੀਪ ਅੰਡਰਸਟੈਂਡਿੰਗ ਦੇ ਨਾਲ। ਐਂਡ ਵੈਨ ਵੀ ਆਰ ਏਬਲ ਟੂ ਅੰਡਰਸਟੈਂਡ ਓਅੰਕਾਰ, ਦੈਟ ਮੀਨ ਵੀ ਆਰ ਸਪਿਰਚੁਅਲੀ ਅੰਗੇਜਡ ਵਿਦ ਦਿਸ ਸਕੂਲ ਆਫ ਥਾਟ। ਸੋ ਇਹਦੀ ਬਾਤ ਕੀਤੀ ਗਈ, ਇੱਕ ਓਅੰਕਾਰ। ਇੱਕ ਚੀਜ਼ ਹੋਰ ਵੀ ਹੈ ਬੱਚੇ ਅੱਜ ਕੱਲ੍ਹ, ਐਂਡ ਮਤਲਬ ਮੈਂ ਤਾਂ ਥੈਂਕਸ ਕਹਾਂਗਾ ਤੁਹਾਨੂੰ ਸਾਰਿਆਂ ਨੂੰ ਸੁਣ ਰਹੇ ਉੱਥੇ ਆ ਕੇ, ਅਦਰਵਾਈਜ਼ ਮਤਲਬ ਅੱਜ ਕੱਲ੍ਹ ਕੋਈ ਵੀ ਕ੍ਰੈਡੀਬਲ ਸੋਰਸ ਨਹੀਂ ਹੈਗਾ, ਨਾ ਮਾਪੇ ਹੈਗੇ ਨੇ, ਨਾ ਟੀਚਰ ਹੈਗੇ। ਕ੍ਰੈਡੀਬਲ ਸੋਰਸ ਕੌਣ ਆ ਬੱਚਿਆਂ ਵਾਸਤੇ? ਗੂਗਲ ਔਰ ਇੰਟਰਨੈਟ, ਯੂ ਨੋ ਦੇ ਆਲਵੇਜ਼ ਟਰਾਈ ਟੂ। ਮੈਂ ਕਿਹਾ ਸੀ ਉਹਨੂੰ ਇੱਕੋ ਸਾਊਂਡ ਕਟਾਈ, ਚਲੋ ਐਕਚੁਲੀ ਬਿਲੀਵ ਇਨ ਕਹਿੰਦੇ ਗੂਗਲ ਸੋਰਸਿਸ ਆਲ ਦੈਟ। ਆਈ ਵਿਲ ਐਕਚੁਲੀ ਬ੍ਰਿੰਗ ਸਮ ਵਿਕੀਪੀਡੀਆ ਐਕਸਪਲੇਨੇਸ਼ਨ ਟੂ ਆਫ ਗੁਰਬਾਣੀ। ਦੈਨ ਉਹਦੇ 'ਚ ਕੀ ਹੁੰਦਾ ਕਿ ਅੱਜ ਕੱਲ੍ਹ ਡਿਫਰੈਂਟ ਹੁਣ ਵਿਕੀਪੀਡੀਆ ਆ, ਕੋਈ ਵੀ ਬੰਦਾ ਬੈਠ ਕੇ ਟਾਈਪ ਕਰ ਦੇਗਾ, ਜਿੰਨੀ ਦੇਰ ਤੱਕ ਕੋਈ ਹੋਰ ਦੂਸਰਾ ਬੰਦਾ ਉਹਨੂੰ ਕਾਊਂਟਰ ਨਹੀਂ ਕਰੇਗਾ, ਆਰਗੂਮੈਂਟ ਨਹੀਂ ਦੇਗਾ, ਇਟਸ ਦੇਅਰ ਫੋਰ ਐਵਰ। ਸਮ ਟਾਈਮ ਪੀਪਲ ਐਕਚੁਲੀ ਗੈਟ ਸਮ ਯੂ ਕੈਨ ਸੇ ਸਕਰੀਨ ਸ਼ੋਟ ਫਰੋਮ ਦੇਅਰ ਐਂਡ ਦੇ ਕੀਪ ਔਨ ਸਪਰੈਡਿੰਗ। ਸੋ ਇਹਨੇ ਵੇ ਅੱਜ ਕੱਲ੍ਹ ਜੇ ਗੁੱਡ ਇਨਫੋਰਮੇਸ਼ਨ ਜਾ ਰਹੀ, ਮਿਸਇਨਫੋਰਮੇਸ਼ਨ ਬੜੇ ਵੱਡੇ ਲੈਵਲ 'ਤੇ ਜਾ ਰਹੀ। ਇਹਦੇ 'ਚ ਕੀ ਹੈ? ਇੱਕੋ ਘਰ ਦੇ ਵਿੱਚ ਆਈ ਵਾਜ਼ ਟਰਾਇੰਗ ਟੂ ਟੈਲ, ਗੁਰਬਾਣੀ ਇਜ਼ ਅੰਗੇਜਿੰਗ ਅਸ ਐਜ਼ ਏ ਵਨ ਹਿਊਮਨ ਬੀਂਗ। ਗੁਰਬਾਣੀ ਇਜ਼ ਪ੍ਰੋਵਾਈਡਿੰਗ ਅਸ ਸਮ ਸੋਰਟ ਆਫ ਵੀ ਕੈਨ ਸੇ ਡੀਪ ਅੰਡਰਸਟੈਂਡਿੰਗ ਫਾਰ ਈਚ ਅਦਰ ਐਜ਼ ਏ ਹਿਊਮਨ, ਬਟ ਐਟ ਦ ਸੇਮ ਟਾਈਮ ਬੀਂਗ ਏ ਸਿੱਖ ਬਲੀਵਰ। ਇੱਕੋ ਘਰ ਦੇ ਵਿੱਚ ਦੋ ਬੰਦੇ ਨੇ, ਦੋ ਸਿਬਲਿੰਗਸ ਨੇ, ਇੱਕ ਸੋਰਸ ਹੋਰ ਤਰੀਕੇ ਨਾਲ ਬਾਣੀ ਪੜ੍ਹਦਾ, ਦੂਜਾ ਸੋਰਸ, ਦੇ ਮਾਈਟ ਹੈਵ ਡਿਫਰੈਂਟ ਓਪੀਨੀਅਨਸ, ਐਂਡ ਸਮ ਟਾਈਮ ਦੇ ਹੈਵ ਸਮ ਸੋਰਟ ਆਫ ਕੁਆਰਲਿੰਗ ਟੂਵਰਡ, ਯੂ ਨੋ ਆਈ ਐਮ ਰਾਈਟ ਓਵਰ ਹੇਅਰ, ਮੈਂ ਠੀਕ ਤਰੀਕੇ ਨਾਲ ਪੜ੍ਹ ਰਿਹਾ, ਮੈਨੂੰ ਜ਼ਿਆਦਾ ਪਤਾ ਹੈ। ਇਹ ਕਮਿਊਨਿਟੀ ਲੈਵਲ 'ਤੇ ਵੀ ਚੀਜ਼ਾਂ ਹੁੰਦੀਆਂ। ਸਾਡੇ ਉੱਥੇ ਪਿੱਛੇ ਇੱਕ ਦੋ ਗਰੁੱਪਸ ਖੜ੍ਹੇ ਹੋਏ ਨੇ ਇਸ ਤਰੀਕੇ ਨਾਲ, ਉਹ ਕਹਿੰਦੇ ਜਿਹੜਾ ਹੈ ਇਹਨੂੰ ਇਸ ਤਰ੍ਹਾਂ ਨਾ ਪੜ੍ਹੋ, ਇਸ ਨੂੰ ਅਸੀਂ ਠੀਕ ਨਹੀਂ ਪੜ੍ਹ ਰਹੇ, ਅਸੀਂ ਨੂੰ ਪੜ੍ਹੀਏ ਇੱਕੋ, ਫਿਰ ਅੱਗੇ ਲਿਖਿਆ ਸੱਤ, ਇੱਕੋ ਸੱਤ ਫਿਰ ਨਾਮ। ਸੋ ਇਨ ਦੈਟ ਵੇ ਵੀ ਰਿਸਾਈਟ, ਦੈਨ ਇਸ ਗੋਨਾ ਐਕਚੁਲੀ ਹੈਵ ਯੂ ਕੈਨ ਸੇ ਸਮ ਸੋਰਟ ਆਫ ਸਪਿਰਿਚੁਅਲ ਪਾਵਰ ਇਨ ਆਰ ਸੋਰਸ, ਵੀ ਕੈਨ ਮੇਕ ਗੁੱਡ ਕਨੈਕਸ਼ਨ ਟੂਵਰਡ ਦਾ ਵਾਹਿਗੁਰੂ ਜੀ। ਗੱਲ ਇਹ ਹੈ ਜਿਹੜੀ ਵਾਹਿਗੁਰੂ ਜੀ ਨਾਲ ਕਨੈਕਟੀਵਿਟੀ ਦੀ ਗੱਲ ਆ, ਇਹ ਸਾਰੀ ਗੱਲ ਆਉਣੀ ਹੈ ਪ੍ਰਸਾਦ 'ਤੇ, ਬਖਸ਼ਿਸ਼ 'ਤੇ, ਗ੍ਰੇਸ 'ਤੇ। ਵੀ ਕੈਨ ਕਮ ਟੂਵਰਡ ਦੈਟ ਸਾਈਡ ਟੂ, ਬਟ ਓਨਲੀ ਟੂਕ ਮਾਤਰ ਮੈਂ ਬੇਨਤੀ ਕਰ ਰਿਹਾ। ਉਹਦੇ 'ਚ ਇਤਨਾ ਹੀ ਹੈ ਕਿ ਜਿਹੜੀਆਂ ਟ੍ਰੈਡੀਸ਼ਨਸ ਨੇ ਇਹਨਾਂ ਦੇ ਵਿੱਚ ਜਿਹੜੀ ਰੀਅਲ ਸੈਂਸ ਜਾਂ ਨੌਲੇਜ ਪਈ ਹੈ ਉਹਨੂੰ ਗ੍ਰਿਪ ਕਰਨਾ ਬੜਾ ਜ਼ਰੂਰੀ ਹੁੰਦਾ ਹੈ। ਸਾਡੇ ਕੋਲ ਗੁਰੂ ਨਾਨਕ ਸਾਹਿਬ ਦਾ ਬਰਥ ਈਅਰ ਵਾਜ਼ 1469 ਐਂਡ ਗੁਰੂ ਨਾਨਕ ਸਾਹਿਬ ਸਟਾਰਟ ਪ੍ਰੋਡਿਊਸਿੰਗ ਦਿਸ ਯੂ ਕੈਨ ਸੇ ਸਪਿਰਿਚੁਅਲ ਹੋਲੀ ਮੈਸੇਜ ਅਰਾਊਂਡ ਏਜ ਆਫ 9 ਵੈਨ ਗੁਰੂ ਨਾਨਕ ਸਾਨੂੰ, ਹਾਲਾਂਕਿ ਉਸ ਤੋਂ ਪਹਿਲਾਂ ਵੀ ਕਹਿੰਦੇ ਪਾਂਧੇ ਕੋਲ ਜਦੋਂ ਕਹੇ ਪੱਟੀ ਦੀ ਬਾਣੀ ਰਚ ਦਿੱਤੀ ਉੱਤੇ, ਸੱਸਾ ਸੋਏ ਸਿਸ਼ਟ ਸਿਰਜਾਜੀ ਸਭਨਾ ਸਾਹਿਬ ਏਕ ਭਇਆ, ਇੱਥੋਂ ਬਾਅਦ ਸ਼ੁਰੂ ਕੀਤੀ ਬਾਬਾ ਜੀ ਨੇ। ਉਹ ਕਹਿੰਦਾ ਜਿਹੜਾ ਅੱਜ ਕੱਲ੍ਹ ਅਸੀਂ ਗੁਰਮੁਖੀ ਲੈਟਰਸ ਪੜ੍ਹਦੇ ਹਾਂ ਨਾ, ਉਹ 'ਚ ਹੁੰਦਾ ਊੜੇ ਤੋਂ ਸਟਾਰਟ ਹੁੰਦਾ। ਇਹਦੀ ਮੋਡੀਫਿਕੇਸ਼ਨ ਕੀਤੀ ਗੁਰੂ ਅੰਗਦ ਸਾਹਿਬ ਨੇ, ਆਵਰ ਸੈਕਿੰਡ ਮਾਸਟਰ ਗੁਰੂ ਅੰਗਦ ਸਾਹਿਬ, ਦੇ ਐਕਚੁਲੀ ਮੋਡੀਫਾਈਡ ਦਾ ਹੋਲ ਪੰਜਾਬੀ ਸਕ੍ਰਿਪਟ ਰਾਈਟਿੰਗ ਸਟਾਈਲ। ਬਿਫੋਰ ਦੈਟ ਵੀ ਹੈਵ ਪ੍ਰਾਕਿਰਤ ਐਂਡ ਲੰਡੇ, ਐਂਡ ਦੋਜ਼ ਪ੍ਰਾਕਿਰਤ ਐਂਡ ਲੰਡੇ ਯੂਜੁਅਲੀ ਸਟਾਰਟ ਵਿਦ ਸੱਸਾ। ਸੋ ਦੈਟਸ ਵਾਈ ਪੱਟੀ ਦੀ ਬਾਣੀ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਹੈ, ਇਹ ਸੱਸੇ ਤੋਂ ਸ਼ੁਰੂ ਹੁੰਦੀ ਹੈ। ਸੋ ਪਹਿਲਾ ਵਰਡ ਸੱਸਾ, ਵੈਨ ਪਾਂਧਾ ਟਰਾਈ ਟੂ ਟੀਚ ਗੁਰੂ ਨਾਨਕ ਮਹਾਰਾਜ ਸੇ ਸੱਸਾ, ਬਾਬਾ ਜੀ ਸੇ ਆਈ ਵਿਲ ਸੇ ਸੱਸਾ, ਬਟ ਯੂ ਨੋ ਕੈਨ ਯੂ ਟੈਲ ਮੀ ਵਰਡ ਸੱਸਾ ਮੀਨ, ਈ ਵਾਜ਼ ਸੇਇੰਗ ਸੱਸਾ ਮੀਨ ਨਥਿੰਗ, ਬਾਬਾ ਜੀ ਕਹਿੰਦੇ ਨੋ ਨੋ ਯੂ ਆਰ ਰੋਂਗ, ਡੈਫੀਨੇਟਲੀ ਈਚ ਐਂਡ ਐਵਰੀ ਵਰਡ ਹੈਵ ਸਮ ਮੀਨਿੰਗਸ, ਐਂਡ ਈ ਵਾਜ਼ ਸੇਇੰਗ ਸੋ ਓਕੇ ਦੈਨ ਯੂ ਕੈਨ ਟੈਲ ਮੀ ਵਰਡ ਇਜ਼ ਮੀਨ, ਬਾਬਾ ਜੀ ਸੇ ਸੱਸਾ ਸੋਏ ਸ੍ਰਿਸ਼ਟ ਜਿਨਸਾ ਜੀ।
When we read Sasa, we should have the idea who has created this whole universe. In a way, ਇਹ ਸਾਡੇ ਅੰਦਰ ਇੱਕ ਕਿਊਰੀਅਸ ਲੈਵਲ ਆਉਣਾ ਚਾਹੀਦਾ ਹੈਗਾ। ਜਦੋਂ ਤੁਸੀਂ ਕਿਊਰੀਅਸ ਹੁੰਦੇ ਹੋ, ਜਦੋਂ ਤੁਸੀਂ ਕਿਸੇ ਚੀਜ਼ ਬਾਰੇ ਇਨਕੁਆਇਰੀ ਕਰਦੇ ਹੋ, ਕੁਆਇਰ ਕਰਦੇ ਹੋ, ਤਾਂ ਤੁਸੀਂ ਚੀਜ਼ਾਂ ਨੂੰ ਐਕਿਊਮੂਲੇਟ ਕਰ ਸਕਦੇ ਹੈਗੇ ਹੋ। ਇਹ ਪਹਿਲਾ ਪੱਖ ਹੈ। ਗੁਰੂ ਨਾਨਕ ਸਾਹਿਬ ਨੇ ਜਿਹੜੇ ਸਾਨੂੰ ਇੰਨੇ ਵਰਚੂਸ ਦਿੱਤੇ ਨੇ, ਇੰਨੀਆਂ ਗੁੱਡ ਕੁਆਲਿਟੀਜ਼ ਦਿੱਤੀਆਂ ਨੇ, ਵੱਡੀ ਕੁਆਲਿਟੀ ਇਹ ਹੈ ਜੋ ਕੁਝ ਆਲੇ ਦੁਆਲੇ ਵਾਪਰਦਾ ਆ ਉਹਦੇ ਬਾਰੇ ਇਨਕੁਆਇਰ ਕਰ, ਤਾਂ ਕਿ ਤੂੰ ਐਕਿਊਮੂਲੇਟ ਕਰ ਸਕੇਂ। Being a kid, sometimes you know, you really want to acquire a lot of things, but somehow you're not able to explain your that ability toward your own parents, toward your own teacher. You should know, you should have that ability. We have our master Guru Nanak Sahib who had this ability, who had shown the world actually is tarike naal aapan sansar de vich prabhav pauna. And then somehow I want actually math explain karan laga. Pandha, he was the Guru Nanak Sahib, the teacher. After actually a few days he realized, no, I don't have that much ability and knowledge that I can share with Guru Nanak Sahib. What I can do? I can learn from Guru Nanak Sahib. And when you, what did he do? Guru Nanak Sahib, unhone baan pakdi te kare le gaya. Ino kal nu kar le, hun te changi tarah theek kar le. Guru Nanak Sahib nu, Guru Nanak Sahib nu usne baan to pakdya te kar le gaya. Te Guru Nanak Sahib father Baba Kalu ji, he was a little bit, actually, you can say, worried. He asked Pandha ji, teachers, kende, what happened? Guru Nanak Sahib ne jaroor kuch shararat kiti honi, you know, we are all have our own prejudice as a parent. Okay, main hune theek kar dene ko gadbad kiti honi. And Pandha ji, Guru Nanak Sahib teacher said, no. Actually, Patwari ji, this was the Guru Nanak Sahib's father's occupation. Patwari ji, you know, your kid is way smarter than we can think. He's way wise, even we can imagine. What do you mean? Yeah. Minnu Guru Nanak Sahib, mere kol kuch bhi nahi teach karne waste. I don't have anything to teach Guru Nanak Sahib. Yeah, I will definitely learn from Guru Nanak Sahib, but for learning, he should not come to my school. I should come to see him here. Because I am the learner. Guru Nanak Sahib is the teacher. And Baba Kalu ji was saying, no. ਪਾਂਧਾ ਜੀ ਤੁਸੀਂ ਕੋਈ ਰੋਂਗ ਗੱਲ ਦੱਸ ਰਹੇ ਹੋ ਮੈਨੂੰ, ਇਹ ਜ਼ਰੂਰ ਗੜਬੜ ਕੀਤੀ ਹੋਣੀ ਗੁਰੂ ਨਾਨਕ ਸਾਹਿਬ ਨੇ ਕੋਈ ਨਾ ਕੋਈ, ਐਂਡ ਹੀ ਡਿਡਨਟ ਬਲੀਵ, ਹੀ ਵਾਸ ਸੇਇੰਗ ਨੋ ਦੈਟ ਇਟ ਵਾਸ ਸੋ ਅਪਸੈਟ ਐਂਡ ਸੋ ਸੈਡ, ਐਂਡ ਆਫਟਰਵਰਡ ਹੀ ਵੈਂਟ ਟੂ ਹਿਜ਼ ਐਕਚੁਅਲੀ ਯੂ ਕੈਨ ਸੇ ਬੌਸ ਔਰ ਮੇਨ ਐਕਚੁਅਲੀ ਵਾਸ ਹਿਜ਼ ਮੇਨ ਐਂਪਲੋਇਰ, ਐਂਡ ਐਂਪਲੋਇਰ ਐਕਚੁਅਲੀ ਵਾਸਟ ਗੁਰੂ ਨਾਨਕ ਸਾਹਿਬ ਫਾਦਰ ਬਾਬਾ ਕਾਲੂ ਜੀ, ਐਂਡ ਆਸਕ ਵਟ ਹੈਪਨਡ, ਇੰਨੇ ਉਦਾਸ ਕਿਉਂ, ਕੀ ਹੋਇਆ? ਰਾਏ ਬੁਲਾਰ ਜੀ ਪੁੱਛਦੇ ਬਾਬਾ ਕਾਲੂ ਜੀ ਨੂੰ, ਬਾਬਾ ਕਾਲੂ ਜੀ ਕਹਿੰਦੇ ਬੱਚੇ ਦੀ ਪੜ੍ਹਾਈ ਦਾ ਪਤਾ ਨਹੀਂ ਕੀ ਬਣੇਗਾ, ਉਹ ਸਕੂਲ ਅਜੇ 4 ਦਿਨ ਵੀ ਨਹੀਂ ਗਿਆ ਅਤੇ ਉਹ ਪਾਂਧਾ ਹਰਦਾਸ ਜੀ ਘਰ ਛੱਡ ਗਏ ਨੇ, ਉਹ ਕਹਿੰਦੇ ਤਾਂ ਪੜ੍ਹੀ ਨਹੀਂ, ਇਹ ਤਾਂ ਬਹੁਤ ਜ਼ਿਆਦਾ ਪੜ੍ਹਿਆ ਹੈਗਾ, ਇਹਨੂੰ ਮੈਂ ਪੜ੍ਹਾ ਹੀ ਨਹੀਂ ਸਕਦਾ। ਉਹ ਦੈਨ ਬਰਾਏ ਬੁਲਾਰ ਗੁਰੂ ਨਾਨਕ ਬਾਬਾ ਕਾਲੂ ਜੀ ਐਕਚੁਅਲੀ ਕੈਨ ਸੇ ਬੌਸ ਹੀ ਵਾਸ ਸੇਇੰਗ ਨੋ ਇਟਸ ਓਕੇ, ਉਹ ਯੂ ਗੋਨਾ ਫਾਈਂਡ ਆਊਟ ਅਨਦਰ ਟੀਚਰ। ਦੈਨ ਦੇ ਅਰੇਂਜਡ ਵਨ ਮੋਰ ਟੀਚਰ, ਹਿਜ਼ ਨੇਮ ਵਾਜ਼ ਪੰਡਿਤ ਬ੍ਰਿਜਨਾਥ, ਹੀ ਕੇਮ ਦੈਨ ਐਂਡ ਹੀ ਵਾਜ਼ ਸੋ ਅਮੇਜ਼ਡ ਵੈਨ ਗੁਰੂ ਨਾਨਕ ਸਾਹਿਬ ਐਕਚੁਅਲੀ ਟੈਲਿੰਗ ਆਲ ਦੀਸ ਥਿੰਗਸ ਇਨ ਵੈਰੀ ਸਮਾਲ ਏਜ। ਸੋ ਦੈਟਸ ਵਾਈ ਆਮ ਸੇਇੰਗ, ਬਾਬਾ ਜੀ ਨੇ ਪਹਿਲੀ ਪੱਟੀ ਦੀ ਬਾਣੀ ਦਾ ਪਹਿਲਾ ਉਪਦੇਸ਼ ਤਾਂ ਸੱਸਾ ਸੋਏ ਸ੍ਰਿਸ਼ਟ ਜਿਨ ਸਾਜੀ ਸਭਨਾ ਸਾਹਿਬ ਏਕ ਭਇਆ, ਆਪਾਂ ਇੱਕ ਓਂਕਾਰ ਦੀ ਗੱਲ ਕਰ ਰਹੇ ਸੀ ਨਾ, ਦੇ ਆਰ ਹਿਊਜ ਮੈਸੇਜ ਇਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਆਪਾਂ ਇੱਕ ਪੁਆਇੰਟ ਨੂੰ ਅੰਡਰਸਟੈਂਡ ਕਰਨ ਵਾਸਤੇ ਵੀ ਕੈਨ ਗੈਟ ਸੋ ਮੈਨੀ ਐਗਜ਼ਾਮਪਲ ਫਰੋਮ ਗੁਰਬਾਣੀ। ਖੈਰ ਜਿਹੜੀ ਮੈਂ ਬੇਨਤੀ ਕਰ ਰਿਹਾ ਸੀਗਾ, ਉਹਦੇ 'ਚ ਕੀ ਹੋਇਆ ਕਿ ਗੁਰੂ ਨਾਨਕ ਸਾਹਿਬ ਵਾਜ਼ ਐਕਚੁਲੀ ਵੈਰੀ ਯੰਗ ਵੈਨ ਹੀ ਸਟਾਰਟਿਡ ਯੂ ਕੈਨ ਸੇ ਗਿਵਿੰਗ ਦਿਸ ਕਾਇੰਡ ਆਫ ਮੈਸੇਜ ਟੂ ਹਿਊਮੈਨਿਟੀ। ਅਰਾਊਂਡ 1469 'ਚ ਬਰਥ ਹੋਇਆ ਅਤੇ ਅਰਾਊਂਡ 1470s ਦੇ ਨੇੜੇ ਬਾਬਾ ਜੀ ਨੇ ਇਹ ਮੈਸੇਜ ਡਿਲੀਵਰ ਕਰਨਾ ਸ਼ੁਰੂ ਕਰ ਦਿੱਤਾ। ਅਤੇ ਜੇ ਅਸੀਂ 1470s ਦੇ ਵਿੱਚ ਗੱਲ ਸ਼ੁਰੂ ਕਰੀਏ ਤਾਂ ਗੁਰੂ ਨਾਨਕ ਸਾਹਿਬ ਦਾ ਆਪਣਾ ਟਾਈਮ ਜਿਹੜਾ 1539 ਦਾ ਬਣਦਾ ਹੈਗਾ, 1539 ਤੱਕ ਦਾ। ਸੋ ਗੁਰੂ ਨਾਨਕ ਸਾਹਿਬ 70 years ਏਜ ਇੱਥੋਂ ਤੱਕ ਬਣਦੀ ਹੈ। ਲਾਸਟ ਗੁਰੂ ਸਾਹਿਬ ਦੀ ਗੱਲ ਕਰੀਏ 10th one, ਐਂਡ ਗੁਰੂ ਗੋਬਿੰਦ ਸਿੰਘ ਮਹਾਰਾਜ 1708 ਨਾਂਦੇੜ ਦੇ ਵਿੱਚ ਇਸੇ ਬਾਣੀ ਨੂੰ ਗੁਰਤਾ ਗੱਦੀ ਦਿੱਤੀ ਉਹਨਾਂ ਨੇ। ਸੋ ਜੇ ਆਪਾਂ 1708 ਦੇ 'ਚ ਆ ਜਾਈਏ 1700 ਦੀ ਬਿਗਨਿੰਗ ਦੇ ਵਿੱਚ, ਦੈਨ 1800 1900 ਐਂਡ ਮਿਲੇਨੀਅਮ। ਸੋ ਇਨ ਏ ਵੇ ਵੀ ਕੈਨ ਐਕਚੁਲੀ ਪਾਸ ਅਰਾਊਂਡ 300 years ਟਾਈਮ। 300 years ਦੇ ਵਿੱਚ ਇਫ ਵੀ ਐਕਚੁਲੀ ਕੈਲਕੂਲੇਟ 1 generation ਟਾਈਮ ਅਰਾਊਂਡ 50 years, ਦੈਨ ਹਾਊ ਮੈਨੀ ਜਨਰੇਸ਼ਨ ਟੋਟਲ? 300 years, 6 generations. ਸੋ 6 generations ਇਜ਼ ਨੋਟ ਅ ਵੈਰੀ, ਯੂ ਕੈਨ ਸੇ ਇਟਸ ਅ ਵੈਰੀ ਐਂਸ਼ੀਅੰਟ ਟਾਈਮ। ਨੋ, ਇਟਸ ਇਨ ਹਿਸਟਰੀ, ਇਟਸ ਜਸਟ ਯੈਸਟਰਡੇ, ਇਹ ਕੱਲ੍ਹ ਹੈ। ਸੋ ਐਵੇਂ ਕਿਵੇਂ ਹੋ ਸਕਦਾ ਕਿ ਸਾਡੀਆਂ ਟ੍ਰੈਡੀਸ਼ਨ ਏਡੀ ਛੇਤੀ ਗਵਾਚ ਜਾਣਗੀਆਂ ਸਾਰੀਆਂ?
our people recite Gurbani, our actually people they believe Gurbani, they exercise Gurbani, how come they can forget everything? No, we will think, no, we don't forget. We know that ਇਹਦਾ ਉਚਾਰਨ ਜਿਹੜਾ ਹੈਗਾ ਇਹਦੀ ਜਿਹੜੀ ਪ੍ਰੋਨਾਂਸੀਏਸ਼ਨ ਹੈਗੀ ਹੈ ਇਟਸ ਨੋਟ ਇੱਕੋ ਸੱਤ ਇਟਸ ਇੱਕ ਓਅੰਕਾਰ ਦੈਨ ਵੀ ਹੈਵ ਸੋ ਮੈਨੀ ਅਦਰ ਐਕਚੁਲੀ ਵਰਡਸ ਇਨ ਗੁਰੂ ਗ੍ਰੰਥ ਸਾਹਿਬ ਵਿਚ ਆਰ ਅਗੇਨ ਐਂਡ ਅਗੇਨ ਰਿਪੀਟਿੰਗ ਓਅੰਕਾਰ ਇਸ ਤੋਂ ਜ਼ਿਆਦਾ ਮੋਰ ਓਵਰ ਇਫ ਵੀ ਐਕਚੁਲੀ ਗੋ ਟੂਵਰਡ ਆਵਰ ਸਮ ਅਦਰ ਹਿਸਟਰੀ ਸੋਰਸਿਸ ਸਾਡੇ ਕੋਲ ਨਾ ਸਾਡਾ ਪਹਿਲਾ ਸਿੱਖ ਜਿਹੜਾ ਇੱਕ ਡਿਕਸ਼ਨਰੀ ਆ ਇਨਸਾਈਕਲੋਪੀਡੀਆ ਲਿਖਿਆ ਹੈਗਾ ਭਾਈ ਕਾਨ ਸਿੰਘ ਨਾਭਾ ਜੀ ਨੇ ਐਜ਼ ਏ young person, if you haven't seen it, please Google it. Nowadays, it's available in PDF form online. Just go and see. Just try to actually see the source. That is the main source for Gurbani, Punjabi and Sikhi literature. In first encyclopedia of Sikhi, Mahan Kosh. And the individual who wrote that, he was real genius. Paikan Singh Nabha. ਜੇ ਕਦੀ ਜਾਓ ਹੁਣ ਤਾਂ ਮੈਨੂੰ ਪਤਾ ਨਹੀਂ ਲਾਇਬ੍ਰੇਰੀ ਹੈਗੀ ਕਿ ਨਹੀਂ ਹੈਗੀ ਉਹਨਾਂ ਦੀ ਬਟ ਦੇ ਯੂਜ਼ ਟੂ ਹੈਵ ਲਾਇਬ੍ਰੇਰੀ ਨਾਭਾ ਐਂਡ ਕਮਾਲ ਦੀ ਲਾਇਬ੍ਰੇਰੀ ਸੀਗੀ ਇਹ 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 ਚੀਜ਼ਾਂ ਇੰਸਪੀਰੇਸ਼ਨ ਦਿੰਦੀਆਂ ਨੇ ਅਨਫੋਰਚੁਨੇਟ ਪਾਰਟ ਆ ਅਸੀਂ ਦੋ ਚੀਜ਼ਾਂ 'ਚ ਬਿਲੀਵ ਕਰਨਾ ਛੱਡ ਦਿੱਤਾ ਹੈ ਇੱਕ ਹੈਗੀ ਇਹ ਡੈਮੋਸਟ੍ਰੇਸ਼ਨ ਸੈਕਿੰਡ ਹੈਗੀ ਪਬਲਿਸਿਟੀ ਬੀਇੰਗ ਏ ਸਿੱਖ ਯੂ ਨੋ ਆਈ ਆਲਸੋ ਹੈਜ਼ੀਟੇਟ ਲੋਟ ਆਫ ਟਾਈਮ ਮੈਮ ਆਹ ਕੈਮਰਾ ਹੀ ਤੁਸੀਂ ਦੇਖੋਗੇ ਕਿ ਇਹ 5-6 ਮਹੀਨੇ ਪਹਿਲਾਂ ਚੱਕਿਆ ਹੈ People are pushing me again, again, Pai Sab, do it, I was like, no, it's okay. But now, I realize, no. As a student of literature, I used to say, I still actually try to bring this message or elaborate this message, yeah, we need more publicity. Kyunki je tusi good publicity band kar doge, unnu fir cover up bad publicity karegi. Je change bande ground chhad denge, maade bande aake de dewe na play over there. So is karke cheezan nu dekho. ਆਪਾਂ ਜੋ ਦੇਖੀਏ ਆਪਾਂ ਐਜ਼ ਏ ਟੂਰਿਸਟ ਵੀ ਇੰਡੀਆ 'ਚ ਆਈਏ ਐਂਡ ਵਟ ਵੁੱਡ ਬੀ ਇਨ ਆਵਰ ਲਿਸਟ ਆਈ ਯੂਜਲੀ ਆਸਕ ਯੰਗਸਟਰ ਓਕੇ ਆਰ ਯੂ ਪਲਾਨਿੰਗ ਟੂ ਵਿਜ਼ਿਟ ਇੰਡੀਆ ਯਾ ਭਾਈ ਸਾਹਿਬ ਉਸ ਓਕੇ ਵਟਸ ਇਨ ਯੂਰ ਲਿਸਟ ਓ ਫਸਟ ਥਿੰਗ ਆਮ ਗੋਨਾ ਸੀ ਤਾਜ ਮਹਿਲ ਓਕੇ ਯੂ ਕੈਨ ਸੀ ਇਫ ਯੂ ਵਾਂਟ ਟੂ ਸੀ ਇਟ ਬਟ ਇਫ ਯੂ ਹੈਵ ਲਿਟਲ ਬਿਟ ਇਨਫੋਰਮੇਸ਼ਨ ਫਰੋਮ ਯੂਰ ਹਿਸਟਰੀ ਦੈਨ ਯੂ ਕੈਨ ਫਾਈਂਡ ਆਊਟ ਖਾਸ ਕਰਕੇ ਤਾਂ ਨਵੇਂ ਵਿਆਹ ਜੋੜੇ ਹੁੰਦੇ ਨਾ ਆਪਾਂ ਨਾ ਤਾਜ ਮਹਿਲ ਵੇਖ ਕੇ ਆਉਂਦੇ ਹਾਂ ਮੈਂ ਘਰੇ ਦਾਦੀ ਨੂੰ ਗੱਲ ਕਰਕੇ ਜਾਇਓ ਜੇ ਅਤੇ ਦਾਦੀ ਨੂੰ ਜੇ ਪਤਾ ਹੋਇਆ ਤਾਜ ਮਹਿਲ ਕੀ ਹੈਗਾ ਐਕਚੁਅਲੀ ਗ੍ਰੇਵਯਾਰਡ ਦੇ ਆਰ ਟੂ ਗ੍ਰੇਵਸ ਓਵਰ ਦੇਅਰ ਅਤੇ ਨਵੇਂ ਵਿਆਹ ਜੋੜੇ ਨੂੰ ਬਜ਼ੁਰਗਾਂ ਨੂੰ ਪਤਾ ਲੱਗਾ ਤੂੰ ਮੜੀਆਂ ਨੂੰ ਚੱਲਣਾ ਨਾ ਵਾਸਤਾ ਰੱਬ ਦਾ ਨਵਾਂ ਵਿਆਹ ਹੋਇਆ ਮੜੀਆਂ ਨੂੰ ਨਾ ਚਾਹੀਦਾ ਐਂਡ ਪੀਪਲ ਗੋ ਦੇਅਰ ਦਿਸ ਇਜ਼ ਕਾਇੰਡ ਆਫ ਯੂ ਕੈਨ ਸੇ ਇਟਸ ਬਿਗ ਟਾਈਮ ਜਿਹੜਾ ਸਾਡੀ ਇਲੀਟਰੇਸ਼ਨ ਹੈਗੀ ਹੈ ਹਾਂ ਦੇ ਆਪਣੀ ਹਿਸਟਰੀ ਬਾਰੇ ਤੁਸੀਂ ਜਾਣਕਾਰੀ ਰੱਖਦੇ ਹੋ ਅਤੇ ਸਾਡੇ ਬਹੁਤ ਇੱਕ ਬਹੁਤ ਫੇਮਸ ਪੋਇਟ ਨੇ ਬਿਲੱਗਣ ਦੁਆਬੇ ਤੋਂ ਸੀਗੇ ਉਹਨਾਂ ਦੀ ਐਡੀ ਮੋਟੀ ਬੁੱਕ ਆ ਸ਼ਹੀਦੀ ਖੁਮਾਰੀਆਂ ਪੜ੍ਹਨ ਵਾਲੀ ਬੁੱਕ ਆ ਮਾਰਵਲਸ ਸਪੈਸੀਫਿਕਲੀ ਇਫ ਯੂ ਗਾਇਜ਼ ਆਰ ਇੰਟਰਸਟਡ ਇਨ ਸਮ ਸੋਰਟ ਆਫ ਗੁੱਡ ਯੂ ਕੈਨ ਸੇ ਸੌਂਗਸ ਐਂਡ ਗੁੱਡ ਪੋਇਟਰੀ ਜਿਹੜੇ ਬੱਚੇ ਖਾਸ ਕਰਕੇ ਕਹਿੰਦੇ ਅੱਜ ਕੱਲ੍ਹ ਡੋਲਿਆਂ ਦੇ ਉੱਤੇ ਬੜੇ ਸ਼ੇਰਾਂ ਦੇ ਟਾਟੂ ਟੂਟੂ ਪਾਉਂਦੇ ਅਤੇ ਕਈ ਵਾਰੀ ਖੰਡੇ ਵੀ ਪਵਾ ਲੈਂਦੇ ਅਤੇ ਬੜੇ ਉਸ ਤਰੀਕੇ ਨਾਲ ਅਸੀਂ ਬਾਊਂਸਰ ਬਣਨਾ ਸਾਰਾ ਕੁਝ ਮੈਂ ਕਹਿੰਦਾ ਸਹੀ ਸੋਰਸ 'ਤੇ ਪੜ੍ਹ ਲਓ ਐਟਲੀਸਟ ਪੋਇਟਰੀ ਪੜ੍ਹ ਕੇ ਦੇਖੋ ਤੁਸੀਂ ਦੈਨ ਯੂ ਗੋਨਾ ਰਿਅਲਾਈਜ਼ ਕਿ ਤੁਹਾਡੇ ਜਿਹੜੇ ਉਹ ਐਨਸੈਸਟਰ ਸੀਗੇ ਤੁਹਾਡੇ ਪੁਰਖੇ ਸੀਗੇ ਹਾਉ ਬਰੇਵ ਵਰ ਦੇ ਹੀ ਪੁੱਟ ਐਵਰੀਥਿੰਗ ਇਨ ਪੋਇਟਰੀ ਐਂਡ ਦੇਰ ਓਨਲੀ ਟੂ ਲਾਈਨਸ ਆਮ ਗੋਨਾ ਰਿਸਾਈਟ ਹੇਅਰ ਇਨ ਇਜ਼ ਅ ਵੈਰੀ ਗੁੱਡ ਪੋਇਮ ਐਕਚੁਅਲੀ ਵਾਜ਼ ਸੇਇੰਗ ਤਾਜ ਮਹਿਲਾਂ ਨੂੰ ਠੂਮਣੇ ਲੱਖ ਦਈਏ ਭਨਕ ਫੇਰ ਵੀ ਉਹਨਾਂ ਦੀ ਸੱਖਣੀ ਹੈ ਢੱਠੀ ਕੰਧ ਸਰਹੰਦ ਦੀ ਹਸ਼ਰ ਤਿੱਕਰ ਪਰ ਉੱਚੀ ਪੱਗ ਸਦਾ ਕੌਮ ਦੀ ਰੱਖਣੀ ਹੈ ਥੋੜ੍ਹੇ ਵਰਡ ਹਾਰਡ ਆਈ ਕੈਨ ਐਕਚੁਅਲੀ ਐਕਸਪਲੇਨ ਤਾਜ ਮਹਿਲਾਂ ਨੂੰ ਠੂਮਣੇ ਲੱਖ ਦਈਏ ਦਰਬਾਰ ਸਾਹਿਬ ਬੜਾ ਯੂਨੀਕ ਯੂ ਕੈਨ ਸੇ ਡਿਜ਼ਾਈਨ ਆਫ ਦੈਟ ਬਿਲਡਿੰਗ ਨੋ ਵਨ ਹੈਵ ਇਨ ਦਾ ਵਰਲਡ ਨੋ ਵਨ ਈਵਨ ਕੈਨ ਇਮੈਜਿਨ ਇਨ ਸਪੈਸੀਫਿਕਲੀ ਈਵਨ ਟੂਡੇਜ਼ ਵਰਲਡ ਐਂਡ ਸਪੋਜ਼ 400 ਈਅਰਸ ਅਗੋ ਵੈਨ ਗੁਰੂ ਨਾਨਕ ਸਾਹਿਬ ਵੈਨ ਗੁਰੂ ਅਰਜਨ ਸਾਹਿਬ ਯੂ ਕੈਨ ਸੇ ਬ੍ਰਿੰਗ ਦਿਸ ਆਈਡੀਆ ਯੂ ਨੋ ਵੀ ਗੋਨ ਹੈਵ ਅ ਬਿਲਡਿੰਗ ਲਾਈਕ ਅ ਲੋਟਸ ਫਲਾਵਰ ਇਨ ਦਾ ਵਾਟਰ ਬਾਡੀ ਐਂਡ ਐਵਰੀ ਵਨ ਸੇਇੰਗ ਨੋ ਬਾਬਾ ਜੀ ਇਟ ਇਜ਼ ਨੋਟ ਪੋਸੀਬਲ ਇਟਸ ਨੋਟ ਗੋਨ ਹੈਪਨ ਵਾਏ ਬਿਕੋਜ਼ ਪਾਣੀ ਅਤੇ ਬ੍ਰਿਕ ਦੇ ਡੋਂਟ ਗੋ ਟੂਗੈਦਰ ਜੇ ਪਾਣੀ ਬਹੁਤ ਜ਼ਿਆਦਾ ਹੋਏਗਾ ਤਾਂ ਜਿਹੜੀ ਬ੍ਰਿਕ ਆ ਸਪੰਜ ਦੀ ਤਰ੍ਹਾਂ ਪਾਣੀ ਅੰਦਰ ਲੈ ਲੇਗੀ ਇਟਸ ਗੋਨ ਐਚਲੀ ਗ੍ਰੈਬ ਦਾ ਹੋਲ ਵਾਟਰ ਲਾਈਕ ਅ ਸਪੰਜ ਐਂਡ ਦੈਨ ਆਫਟਰਵਰਡ ਸਾਰੀ ਬਿਲਡਿੰਗ ਦੇ ਸੈੱਲ ਆਵੇਗੀ ਇਟਸ ਗੋਨ ਬੀ ਮੋਲਡ ਐਵਰੀਵੇਅਰ ਮੋਇਸਚਰ ਗੋਨ ਐਚਲੀ ਡੈਮੇਜ ਦਾ ਹੋਲ ਬਿਲਡਿੰਗ ਬਾਬਾ ਜੀ ਇਟਸ ਨੋਟ ਪੋਸੀਬਲ ਗੁਰੂ ਅਰਜਨ ਸਾਹਿਬ ਨੋ ਨਥਿੰਗ ਇਜ਼ ਇੰਪੋਸੀਬਲ ਇਨ ਦਿਸ ਵਰਲਡ ਐਵਰੀਥਿੰਗ ਇਜ਼ ਪੋਸੀਬਲ ਵੀ ਗੋਨਾ ਮੇਕ ਇਟ ਪੋਸੀਬਲ
We're going to create that kind of technology which is going to help us to create or build this building. And that time, Guru Arjan Sahib, unhone specifically Iranian engineers bulaye, jinhone khas kisam de chemicals tayar kite, jinhone us language vich gach kehnde si. In today's language, we can say cement. That was kind of, you can say, chuna hunda si gach. ਉਹਨਾਂ ਨੇ ਐਸਾ ਚੂਨਾ ਰੈਡੀ ਕੀਤਾ ਜਿਹੜਾ ਪਾਣੀ ਨੂੰ ਰਜਿਸਟ ਕਰਦਾ ਸੀਗਾ, ਅਦਰਵਾਈਜ਼ ਪਾਣੀ ਜਿਹੜਾ ਉਹ ਸਪੰਜ ਦੀ ਤਰ੍ਹਾਂ ਉਹਦੇ ਚਲਾ ਜਾਏਗਾ. ਗੁਰੂ ਨਾਨਕ, ਗੁਰੂ ਅਰਜਨ ਮਹਾਰਾਜ ਕ੍ਰੀਏਟਡ ਦੈਟ ਕਾਇੰਡ ਆਫ ਟੈਕਨੋਲੋਜੀ ਐਂਡ ਪੁੱਟ ਦੈਟ ਐਫਰਟ ਐਂਡ ਦੇ ਕ੍ਰੀਏਟਡ ਦੈਟ ਬਿਲਡਿੰਗ. ਦ ਬਿਲਡਿੰਗ ਓਰੀਜਨਲੀ ਵੈਨ ਗੁਰੂ ਅਰਜਨ ਸਾਹਿਬ ਐਕਚੁਲੀ ਬਿਲਟ ਇਟ, ਦੈਟ ਵਾਜ਼ ਆਫ ਐਕਚੁਲੀ ਯੂ ਕੈਨ ਸੇ ਜਿਹੜੀ ਸੰਗੇ ਮਰਮਰ ਦੀ ਬਿਲਡਿੰਗ ਸੀਗੀ ਸਾਰੀ, ਉਹਦੀ ਜਿਹੜਾ ਹੁੰਦਾ ਆ ਮਾਰਬਲ, ਮਾਰਬਲ ਦੀ ਬਿਲਡਿੰਗ ਸੀ ਸਾਰੀ. Now we can actually see gold-plated. ਇਹ ਜਿਹੜਾ ਗੋਲਡ ਪਲੇਟਡ ਹੋਈ ਹੈ ਇਹ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਵਿੱਚ ਹੋਈ ਹੈ. ਇਹਦੀ ਵੀ ਬੜੀ ਕਮਾਲ ਦੀ ਹਿਸਟਰੀ ਹੈ. ਇਫ ਵੀ ਗੋਇੰਗ ਟੂ ਗੈਟ ਚਾਂਸ ਵਨ ਡੇ ਆਈ ਵਿਲ ਐਕਚੁਲੀ ਐਕਸਪਲੇਨ ਦੈਟ ਵਨ ਟੂ. ਬਟ ਦੈਟ ਓਰੀਜਨਲ ਬਿਲਡਿੰਗ ਹੈਜ਼ ਬੀਨ ਡਿਸਟਰੋਇਡ ਬਾਈ ਅਬਦਾਲੀ ਵੈਨ ਬਾਬਾ ਦੀਪ ਸਿੰਘ ਗੌਟ ਸ਼ਹੀਦ. ਬਟ ਇਫ ਯੂ ਗੋ ਟੂਵਰਡ ਦ ਟਾਈਮ ਲਾਈਨ, 1604 ਦੇ ਵਿੱਚ ਬਿਲਡਿੰਗ ਕੰਪਲੀਟ ਹੋ ਜਾਂਦੀ ਹੈ. ਐਂਡ ਦੈਟ ਟਾਈਮ ਇਨ 1604 ਅਰਾਊਂਡ almost that year, Akbar was in very old age and he was the ruler of India. After that, his son became ruler Jahangir, and then Jahangir's son became ruler Shah Jahan, and then Shah Jahan created the Agra building which we call Taj Mahal. Jisi fark dekhoge, less than 40 saal da fark hai dono building de vich, banan de vich. Almost ikko samajh dono buildings baniyan ne, par jis di history padhoge, it's going to be totally unique. I will explain each and everything one day, but today sirf inna kahan, jehda Taj Mahal ya, if we go toward the Indian history, especially Mughal part, this is the symbol of slavery. It's not a kind of glorious thing for Indian subcontinent. No. This was the symbol of slavery. And when we talk about Darbar Sahab, this is symbol of divine and spirituality. This is completely two different, you can say, things. And somehow, we are not able to understand ourselves, and how come our kids can understand? Whenever we actually ask them, okay, are you planning to go to India? Yeah, I'm visiting India. So which places in your list? Oh, Bhai Sahib, I'm going to see the Taj Mahal. Oh, that's the first place. Second one, could Jaipur da Kila, could just three kandas de hunde. Reality de vich, je apan vaake ch apne roots nal engage karan di jaaj hoye, then we should have these kind of things in our list. I'm going to see Bhai Kan Singh Nabha's library. I'm going to go to see the Ripudaman Singh's actually, you can say, castle. Our first king who put a lot of effort to brought Sikhi back in society, to actually kind of, you can say, created our new institutions. I will see the place, and then definitely our other shrines such as Sarhind, Chamkaur, and definitely all other places. So in a way, ਇਹ ਹੈ ਐਕਚੁਅਲ ਲੈਵਲ 'ਤੇ ਸਾਡੀ ਇੰਗੇਜਮੈਂਟ ਇਹਦੇ ਨਾਲ. ਖੈਰ, ਜਿਹੜੀ ਬੇਨਤੀ ਕਰ ਰਿਹਾ ਸੀਗਾ ਮੈਂ ਉਹਦੇ 'ਚ ਹੀ ਬਾਤ ਕਰਾਂ. ਇੱਕ ਓਅੰਕਾਰ, ਇਹਦੀ ਪ੍ਰੋਨਾਉਂਸੀਏਸ਼ਨ ਲੋਕਾਂ ਨੇ ਕਿਹਾ ਇੱਕੋ ਸੱਤ, ਇੱਕੋ ਇੱਕਮਕਾਰ, ਇਸ ਤਰੀਕੇ ਨਾਲ ਇੱਕ ਓਅੰਕਾਰ. ਐਂਡ ਆਈ ਟੋਟਲੀ ਬਿਲੀਵ ਟੂਡੇ ਯੂ ਆਰ ਨੋਟ ਗੋਨਾ ਫੋਰਗੈਟ ਦੈਟ. ਇੱਕ ਓਅੰਕਾਰ. ਭਾਈ ਕਾਨ ਸਿੰਘ ਨਾਭਾ, ਆਈ ਵਾਜ਼ ਮੈਂਸ਼ਨਿੰਗ ਇਜ਼ ਨੇਮ ਐਕਚੁਲੀ ਫਿਊ ਮਿੰਟਸ ਅਗੋ, ਬਿਕੋਜ਼ ਜਦੋਂ ਮਹਾਨ ਕੁਛ ਲਿਖ ਰਹੇ ਸੀਗੇ ਤਾਂ ਉਹਨਾਂ ਕੋਲ ਸਾਰੇ ਸੋਰਸ ਸੀਗੇ. ਦੇ ਸੈਂਡ ਅ ਸਪੈਸ਼ਲ ਡੈਲੀਗੇਟ ਟੂ ਅਫਗਾਨਿਸਤਾਨ, ਬਿਕੋਜ਼ ਇਨ ਦ ਇਰਾਨ ਐਂਡ ਅਫਗਾਨਿਸਤਾਨ ਬਾਰਡਰ ਦੇਰ ਵਾਜ਼ ਅ ਗੁੱਡ ਸਿੱਖ ਕਮਿਊਨਿਟੀ, ਐਂਡ ਉਹਨਾਂ ਦੇ ਨਾਲ ਸਾਡੀ ਬਹੁਤ ਸਾਲਾਂ ਤੋਂ ਕੋਈ ਕਨੈਕਸ਼ਨ ਨਹੀਂ ਸੀ ਹੋਇਆ ਸਾਡਾ. ਐਂਡ ਦੇ ਹੈਵ ਦ ਸੇਮ ਟ੍ਰਡੀਸ਼ਨਸ ਵਟ ਗੁਰੂ ਹੈਜ਼ ਐਕਚੁਲੀ ਗਿਫਟਡ ਦੈਮ ਇਨ ਇਸ ਟਾਈਮ. ਐਂਡ ਵੈਨ ਆਵਰ ਡੈਲੀਗੇਟਡ ਕੈਨ ਐਕਚੁਲੀ ਵੈਂਟ ਦੇ ਟੂ ਸੀ ਦੈਮ, ਦੇ ਲਿਸਨ ਦੇਅਰ ਗੁਰਬਾਣੀ ਐਕਚੁਲੀ ਰਿਸਾਈਟਿੰਗ, ਯੂ ਕੈਨ ਸੇ ਵੇ ਦੈਟ ਟਾਈਮ ਦੇ ਕੇਮ ਬੈਕ ਵਿਦ ਦ ਇਨਫੋਰਮੇਸ਼ਨ, ਦੇ ਰਿਸਾਈਟਡ ਇਟ ਇੱਕ ਓਅੰਕਾਰ. And when we asked them, where did you learn that? Then our actually, Buzurg told us, Guru Maharaj mentioned them. It was Ikko Onkar. And even recently, Sade Kul, Assam de vich bohut sare sade ehoje tribes labbe ne, jinnan nu Sikhi Guru Tegh Bahadur Sahib de samay mili si. And we don't have any connection. Punjab to koi connection is unhan de naal. Jadon unhan nu jaake mile, unhan da paath sunya, and they were also reciting Ikko Onkar. Then we realized, yes, it is Ikko Onkar. And next word is Satnam. Sassa hai tatta tatte nu sihari, nanna nanne nu kanna, mama mame nu onkar. We usually pronounce it Satnam, but sometime our academic scholars say Satnam. Little bit sihari is pronunciation. From tomorrow, we'll try to actually have some slides of both sides. So in a way, Sangat can see the letters, what we actually trying to teach them over here. Pakkal to di try karange. Aaj vaste koi samapna samapt ho gaya.
थैंक यू वेरी मच. मैं तो सोचा सीगा शायद मैं कल्ला ही होवांगा अज, बट थैंक यू वेरी मच तुहाडा सारयां दे ध्यान वास्ते. आपां जिस तरीके नाल ट्रेडिशंस नूं इस नूं बिल्ड कर रहे हैं, कोशिश कर रहे हैं, इस तरीके नाल चलाने की कोशिश कर रहे हैं, एक बार फिर लास्ट ते आपां सिर्फ मूल मंत्र का पाठ करके दोहरा के आपां समाप्ति कर दिंदे हां. इस टाइम मेरे पिछे नहीं बोलना, आपां सारयां ने कट्ठिया ने बोलना हैगा. फिर मैं कह दिया आपां सारयां ने कट्ठिया ने बोलना हैगा. सो लेट्स स्टार्ट. एक ओंकार सतनाम करता पुरख निर्भव निर्वैर अकाल मूरत अजूनी सैभं गुरु प्रसाद. वाहिगुरु जी का खालसा.